स्पोर्ट्स है ये की प्राइस है की रेट है चलिए ब्लॉग बनाना यार क्या कर रहे ब्लॉग में छोड़ दो ओ यार सारे जाने वेट कर दे बे ब्लॉग दी पंडित दी गड्डी दा रिव्यू देओ बात सुन ले अगर इधर मैं सो जाना उधर तू सो जा आराम से तेरी शक्ल देख के आ नहीं नहीं चलो छड्ड यार हां जी की हाल है सारे नालों पहला मेरे ते पंडित वालों थानू सारे नु प्यार भरी सत श्री अकाल चाह पी लो फ्रेंड्स ते अज ओ दिन आ गया है जिदे लई तुसी सारे इन्ने ज्यादा वेट करदे पए सीगे ते तुसी कह रहे से कि वीडियो दो वीडियो पाओ कंपैरिजन करो साडे दोनों दी कारा दा ते ओली कार दा कंपैरिजन करी फर्स्ट थिंग फर्स्ट ते जिवें हुण पंडित दी कार आपां पहला लेके आंदी सीगी है ना अगस्त दे विच ते पंडित दी कार पहला लेके आंदी सी आ तुसी चक्को वीडियो जदों आपां लेके आंदी सीगी ते असीं गए ते गड्डी लेके आंदी घरे इत्थे खड़ाई ते बड़ी वधिया वीडियो दी बनाई सीगी तुसी चेक कर सकदे आ पर अज हुण किन्ने महीने निकल गए फीचर थोड़े बहुत बर्फ ठंड दे विच किदा आ ते जिन्ने भी सानू नॉलेज हैगी असीं गड्डी दे बारे शेयर करिए थानू क्योंकि ओह वाली वीडियो जिहड़ी सीगी 80-90 हज़ार लोकां ने देखी ते बड़ा वधिया रिस्पोंस मिलिया ओह वाली वीडियो तों बहुत सारे क्वेश्चन तुसी सारे ने सानू दिते पुछण दे लई दसण दे लई ते हुण असीं तुहानू उही सारे क्वेश्चन दसांगे ते हुण गड्डी प्लाजा च लैके चलीए फिर उत्थे जाके खड़ी करके तुहानू दिखांदे हैं गड्डी है ओ ओनर दी गड्डी खड़ी आ ते जिहड़ी मेरी गड्डी सीगी ओह हले मैं टैंपररली दे के आंदी हैगी आ एजेंसी ओह खड़ी हुण अपनी गड्डी इहदी गड्डी दे पिछे ते एक अंदर भी गड्डी खड़ी आओ भी ऑनर दी हैगी है पर चलो कोई नहीं हुण आपां चलदे हैगे आ प्लाजे दे विच अज बड़ी देर बाद तैयार होए दसो किदां लगदे पए दोनों जणे ना ते ओ देखो मामे आ गए मामियां नूं बाय करनी आ आपां देखी ओ टिकटा मिल जूनी हैं टिकट नहीं आपां दे ओदी गड्डी रोड ते उत्ते खड़ी आ आपां मामे नूं बाय करनी आ देखो आ पुलिस वाले दी गड्डी आ देखो दिस इज कॉल्ड पुलिस वाली कार ओ सच्ची आ गया Hello brother, how are you? I am making vlog. You're making a vlog? Yeah, I'm making a vlog. I have my YouTube channel. Okay. Yeah, I have like more than 60,000 subscribers. Say hello to all. Hello everyone. Hello. I have one question personally. Should I ask you? I'll try and answer. Last month, I got a ticket. Yes. And I have 4 demerit points. Always take it to court. Always take it to court? Always take it. Hopefully the 15 days now has expired and you go to court and you have a trial. I was going like, okay, I will talk to you soon. ਵਾਲਾ ਕੈਂਟ ਸੀ ਨਾ ਹਾਂ ਵਧੀਆ ਹੈ ਨਾ ਕਹਿੰਦਾ ਵਧੀਆ ਸੀ ਉਹਨੇ ਆਪਣੇ ਆਪ ਹੀ ਸਾਨੂੰ ਦੱਸਤਾ ਲਾਜ ਇਹਦੇ ਉੱਤੇ ਵੀ ਵੀਡੀਓ ਬਣਾਵਾਂਗੇ ਅੱਡ ਠੀਕ ਹੈ ਲੱਗਿਆ ਪਤਾ ਕੰਟੈਂਟ ਮਿਲ ਗਿਆ ਕੰਟੈਂਟ ਹੀ ਰਿਹਾ जिहड़ी मामे दे नाल गल होई आ ओहदी अलग वीडियो बनूगी ठीक है वी लेट यू नो क्योंकि मैनूं टिकट मिली सीगी मैं गड्डी लेके जांदा पिया सीगा 60 दे जोन दे विच 122-125 दे उत्ते ਤੇ ਜਿਹੜਾ ਕੀ ਬਣਦਾ ਸੀਗਾ ਮੇਰੀ ਗੱਡੀ ਉਹਨਾਂ ਨੇ ਕਰ ਲੈਣੀ ਸੀ ਬੌਂਡ ਤੇ ਉਹਨਾਂ ਨੇ ਮੇਰੀ ਗੱਡੀ ਦੇਣੀ ਨਹੀਂ ਸੀਗੀ ਹਫਤਾ ਜਾਂ ਮਹੀਨੇ ਲਈ ਤੇ ਜਿਹੜੀ ਮੈਨੂੰ ਬਹਾਨਾ ਇਦਾਂ ਦਾ ਲਾਇਆ ਉਹਨਾਂ ਨੇ ਮਾਫ ਕਰਤਾ ਪਰ ਮਾਫ ਕੀਤਾ ਨਹੀਂ ਮੈਨੂੰ $450 ਦਾ ਉਹਨਾਂ ਨੇ ਜੁਰਮਾਨਾ ਪਾਤਾ ਤੇ ਉਹ ਦੇਣਾ ਆ ਤੇ ਮੇਰੇ ਲਾਇਸੈਂਸ ਦੇ ਉੱਤੇ 4 ਡੀਮੈਰਿਟ ਪੁਆਇੰਟ ਕਰ ਦਿੱਤੇ ਤਾਂ ਕਿ ਮੈਨੂੰ ਸਜ਼ਾ ਮਿਲੇ ਤਾਂ ਕਿ ਮੇਰੀ ਇੰਸ਼ੋਰੈਂਸ ਜਿਹੜੀ ਹੈਗੀ ਆ ਵੱਧ ਕੇ ਆਵੇ
ਜੇ ਉਹ ਡੀਮੈਰਿਟ ਪੁਆਇੰਟ ਕਰ ਦਿੰਦੇ ਤਾਂ ਜੇ ਉਹ ਮਤਲਬ ਗੱਡੀ ਮੇਰੀ ਬੌਂਡ ਕਰ ਲੈਂਦੇ ਉਹਦੇ ਵਿੱਚ ਕੀ ਹੋਣਾ ਸੀਗਾ ਕਿ ਮੈਨੂੰ ਉਹਨਾਂ ਨੇ ਬੱਸੇ ਚਾੜ ਦੇਣਾ ਸੀਗਾ ਤੇ ਫਿਰ ਮੈਨੂੰ ਵੇਟ ਕਰਨਾ ਪੈਣਾ ਸੀਗਾ ਮੇਰਾ ਲਾਇਸੈਂਸ ਸਸਪੈਂਡ ਕਰ ਦੇਣਾ ਸੀਗਾ ਥੋੜ੍ਹੇ ਚਿਰ ਲਈ ਪਰ ਹੁਣ ਮੈਂ ਕੀ ਕੀਤਾ ਹੋਇਆ ਆ ਹੁਣ ਮੈਂ ਉਹ ਟਿਕਟ ਲਈ ਫਾਈਟ ਕਰਦਾ ਪਿਆ ਹਾਂ ਵੀ ਮੈਂ 120 ਦੀ ਸਪੀਡ 'ਤੇ ਸੀਗਾ ਹੀ ਨਹੀਂ ਮੈਂ ਝੂਠ ਬੋਲ ਦੇਣਾ ਠੀਕ ਹੈ ਜੀ ਬਾਕੀ ਹੁਣ ਕੀ ਕਹਿੰਦੇ ਆ ਉਹਨੇ ਪਰ ਉਹਨੇ ਰਡਾਰ ਦੇ ਨਾਲ ਸਪੀਡ ਟੈਸਟ ਕੀਤੀ ਚੰਗੀ ਤਰ੍ਹਾਂ ਕੀਤਾ ਉਹਦੀ ਜਿਹੜੀ ਵੀਡੀਓ ਹੈਗੀ ਉਹ ਅਲੱਗ ਬਣਾਵਾਂਗੇ ਸਾਰੀ ਇਨਫੋਰਮੇਸ਼ਨ ਇਹ 'ਚ ਦੇਣੀ ਹੁਣ ਆਹ ਵਾਲੀ ਵੀਡੀਓ ਨੂੰ ਕੰਟੀਨਿਊ ਕਰਦੇ ਹਾਂ ਅੱਗੇ ਚੱਲਦੇ ਹਾਂ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀਡੀਓ ਅਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਆਪਣੀ ਡੈਸਟੀਨੇਸ਼ਨ 'ਤੇ ਪਲਾਜ਼ੇ 'ਚ ਪਲਾਜ਼ੇ ਦੇ ਵਿੱਚ ਅਤੇ ਹੁਣ ਆਪਾਂ ਹੌਲੀ ਹੌਲੀ ਕੁਐਸਚਨ ਪੁੱਛਦੇ ਹਾਂ ਸਾਰੇ ਪੰਡਿਤ ਤੋਂ ਹੈ ਹੌਲੀ ਹੌਲੀ ਅਤੇ ਸਭ ਤੋਂ ਪਹਿਲਾਂ ਕੁਐਸਚਨ ਜਿਵੇਂ ਆਪਣਾ ਹੈਗਾ ਆ ਜਿਵੇਂ ਸੰਗਤਾਂ ਨੇ ਪੁੱਛਿਆ ਸੀਗਾ ਉਹ ਇਹ ਸੀ ਕਿ ਤੁਸੀਂ ਹੰਡਾਈ ਕਿਉਂ ਲਈ ਆਪਣੇ ਕੋਲ ਹੋਰ ਗੱਡੀ ਸੀਗੀ ਮਸਟੈਂਗ ਸੀ ਨਹੀਂ ਦਿਲ ਕਰੇ ਦੱਸੋ ਚੰਗੀ ਤਰ੍ਹਾਂ ਦੱਸੋ ਵੀ ਕਿਉਂ ਕੀ ਗੱਲ ਕੀ ਇੰਡੀਆ ਤੋਂ ਪਸੰਦ ਸੀ ਯਾਰ ਬਸ ਉਦਾਂ ਹੀ ਲਈ ਹੰਡਾਈ ਤਾਂ ਓਏ ਯਾਰ ਮੈਨੂੰ ਵਧੀਆ ਇੰਡੀਆ ਇੰਡੀਆ ਸੇ ਵਧੀਆ ਲੱਗਦੀ ਜਦੋਂ ਉਹ ਇੰਡੀਆ ਵੀ ਮੇਰੇ ਕੋਲ ਹੈ ਹੰਡਾਈ ਕਿ i20 ਹੈ ਤੋ ਉਸਕਾ ਜੈਸੇ ਆਪਣਾ ਕੀ ਕਹਿੰਦੇ ਉਹਨੇ ਯਾਰ ਜਿੱਦਾਂ ਆਪਣੀ ਕੰਟਰੋਲਿੰਗ ਉੱਦਾਂ ਹੁੰਦੀ ਆ ਬਾਕੀ ਗੱਡੀਆਂ ਬਹੁਤ ਮੈਟਰ ਕਰਦੇ ਆ ਕੰਟਰੋਲਿੰਗ ਅਤੇ ਕਿੰਨੀ ਕੁ ਕਹਿੰਦੇ ਨਾ ਭੱਜਦੀ ਆ ਮੈਨੂੰ ਪੰਜਾਬੀ ਆਉਂਦੀ ਨਹੀਂ ਜ਼ਿਆਦਾ ਅਤੇ ਉਸ ਕਰਕੇ ਮੈਂ ਲਈ ਕਿਉਂਕਿ ਮੈਂ ਇੰਡੀਆ ਵੀ ਐਕਸਪੀਰੀਅੰਸ ਵਧੀਆ ਰਿਹਾ ਹੁੰਡਾਈ ਕੇ ਸਾਥ ਪਹਿਲੇ ਥੀ ਇੱਕ ਦੂਸਰੀ ਵੀ ਥੀ ਟਾਟਾ ਵਾਲੋ ਕੀ ਪਰ ਉਹ ਕੁਛ ਖਾਸ ਨਹੀਂ ਸੀ ਵਧੀਆ ਇੰਡੀਗਾ ਇੰਡੀਗਾ ਉਹ ਨਹੀਂ ਤਾਂ ਵਧੀਆ ਤਾਂ ਫਿਰ ਯਹਾਂ ਵੀ ਕੋਈ ਪਤਾ ਨਹੀਂ ਥਾ ਕੈਸੀ ਕਿਆ ਕੰਪਨੀਓ ਕਾ ਨਾਮ ਹੈ ਕਿਆ ਨਹੀਂ ਹੈ ਬਾਕੀ ਦੂਸਰੀ ਗੱਡੀਆਂ ਵੀ ਹੈ ਹਮ ਪਹਿਲੇ ਵੀ ਗਏ ਥੇ ਉਸ ਪੇ ਟੋਇਟਾ ਵਾਲੋ ਕੇ ਪਾਸ ਬਟ ਵਹਾਂ ਵੀ ਕੈਮਰੀ ਵਗੈਰਾ ਦੇਖ ਕੇ ਆਏ ਥੇ ਕੈਮਰੀ ਵਗੈਰਾ ਪਰ ਉਸਕਾ ਵੀ ਨਹੀਂ ਹਿਸਾਬ ਠੀਕ ਲੱਗਿਆ ਕਿਉਂਕਿ ਉਹ ਪਰਸੈਂਟ ਹੀ ਬਹੁਤ ਲਗਾ ਰਹੇ ਥੇ ਜੈਸੇ 6% ਜਾਂ 7% ਕੁਛ ਬੋਲ ਰਹੇ ਥੇ ਨਿਊ ਕਾਰ ਪੇ ਵੀ ਤੋ ਪ੍ਰੀਓਨ ਗਾੜੀਆਂ ਲੈਤੇ ਹੈ ਲੋਕ ਉਸ ਪੇ ਵੀ ਇਤਨੇ ਪਰਸੈਂਟ ਉਨਕੋ ਮਿਲਤਾ ਹੈ 5% 6% ਪੇ ਉਹ ਦੇਤੇ ਹੈ ਤੋ ਇਸਸੇ ਬੜੀਆ ਤੋ ਫਿਰ ਬੰਦਾ ਨਵੀਂ ਗਾੜੀ ਲੇਗਾ ਤੋ ਉਸਮੇ ਪਰਸੈਂਟ ਕਮ ਲਗਤੇ ਹੈ ਅਗਰ ਫਾਈਨੈਂਸ ਕਰਵਾ ਰਹੇ ਹੋ ਬਟ ਟੋਯੋਟਾ ਮੈਂ ਜਾ ਕੇ ਅਗਰ ਤੁਮਨੇ ਨਵੀਂ ਨਿਊ ਕਾਰ ਪੇ ਉਤਨੇ ਹੀ ਪਰਸੈਂਟ ਦੇਣੀ ਹੈ ਤੋ ਫਿਰ ਲੋਕ ਪ੍ਰੀਓਨ ਫਿਰ ਵੀ ਉਠਾ ਰਹੇ ਤੋ ਇਸਸੇ ਬੜੀਆ ਮੈਂ ਦੂਸਰੀ ਉਸਮੇ ਮੂਵ ਕਰਾਂ ਹੁੰਡਾਈ ਮੇਂ ਤੋ ਵਹਾਂ ਜਾ ਕੇ ਦੇਖੋ ਉਨਕੇ ਪਰਸੈਂਟ ਵਗੈਰਾ ਕਮ ਥੇ ਜ਼ੀਰੋ ਡਾਊਨ 0% ਵੀ ਕਾ ਆਪਸ਼ਨ ਵੀ ਥੇ ਉਸ ਟਾਈਮ ਪੇ ਜੋ ਖਾਸ ਸਟੂਡੈਂਟਸ ਕੇ ਲਈ ਹੁੰਡਾਈ ਦੇਤੀ ਹੈ 0% ਪੇ ਦੇਤੀ ਹੈ ਗਾੜੀਆਂ ਲੈਂਟਰਾ ਵਗੈਰਾ 0% ਪੇ ਉਹ ਫਾਈਨੈਂਸ ਕਰ ਦੇਤੇ ਹੈ ਤੋ ਉਸਕੀ ਵਜ੍ਹਾ ਸੇ ਵਹਾਂ ਪੇ ਗਏ ਵਹਾਂ ਉਨ੍ਹਾਂ ਨੇ ਥੋੜ੍ਹੀ ਡੀਲ ਵਗੈਰਾ ਦੇ ਤਬ ਕਰਕੇ ਇਹ ਗਾੜੀ ਹਮਾਰੇ ਘਰ ਪਾ ਲਈ ਅਤੇ ਜਿਵੇਂ ਆਪਣੀ ਹੁੰਡਾਈ ਦੀ ਜਿਹੜੀ ਬੇਸਿਕ ਗੱਡੀ ਹੈਗੀ ਹੈ ਲੈਂਟਰਾ ਜਿਹੜੇ ਕਿ ਹਰੇਕ ਸਟੂਡੈਂਟ ਲੈਂਦਾ ਹੈਗਾ ਇਹ ਹੈਗੀ ਉਸ ਤੋਂ ਉੱਪਰ ਸੋਨਾਟਾ ਉਹ ਇੱਕ ਬਾਤ ਹੋਰ ਬਾਕੀ ਜੈਸੇ ਸੋਚਦੇ ਕਿ ਇਹ ਗਾੜੀਆਂ ਯਹਾਂ ਪੇ ਚੀਪ ਹੈ ਸਸਤੀ ਹੈ ਇਹ ਉਸ ਲਈ ਲੈਂਟਰਾ ਲੈ ਰਹੇ ਹੈ ਐਸਾ ਕੁਛ ਨਹੀਂ ਹੈ ਸਭ ਕੀ ਆਪਣੀ ਆਪਣੀ ਜੈਸੇ ਬਜਟ ਕੀ ਇੱਕ ਲਾਈਨ ਹੋਤੀ ਹੈ ਠੀਕ ਹੈ ਕਿਸੇ ਨੇ ਮਸਟੈਂਗ ਠਾ ਰੱਖੀ ਹੈ ਕਿਸੇ ਨੇ ਡੋਜ ਠਾ ਰੱਖੀ ਹੈ ਕਿਸੇ ਨੇ ਲੈਂਟਰਾ ਰੱਖੀ ਹੈ ਮੈਂ ਹੁੰਡਾ ਤੁਹਾਡੇ ਬਜਟ ਦੀ ਕੀ ਲੈਣਾ ਮੇਰੇ ਬਜਟ 'ਚ ਤਾਂ ਇਹ ਵੀ ਭਾਰ ਹੈ ਮੈਨੂੰ ਲੱਗਦਾ ਅੱਛਾ ਠੀਕ ਹੈ ਨਹੀਂ ਉੱਦਾਂ ਤਕਰੀਬਨ ਦੇਖਿਆ ਜਾਵੇ ਜਿਹੜੇ ਵੀ ਇੱਥੇ ਬੰਦੇ ਚਾਹੇ ਮਸਟੈਂਗ ਲੈ ਲਈਏ ਚਾਹੇ ਚੈਲੈਂਜਰ ਚਾਰਜਰ ਹੀ ਲੈ ਲਈਏ ਜਾਂ ਆਪਾਂ ਸੋਨਾਟਾ ਵੀ ਲੈ ਲਈਏ ਤਕਰੀਬਨ ਜਿਹੜਾ ਰੇਟ ਹੈਗਾ ਆ $1000 ਦੇ ਵਿੱਚ ਵਿੱਚ ਹੀ ਪੈਂਦਾ ਉੱਪਰ ਹੈ ਜਿੱਥੇ ਤੱਕ ਸਾਨੂੰ ਲੱਗਦਾ ਪਰ ਜਿਹੜੇ ਬਾਅਦ ਮੇ ਆਣੇ ਨਾ ਖਰਚੇ ਉਹ ਥੋੜਾ ਡਿਫਰ ਉਹ ਥੋੜਾ ਇਲਾਕਾ ਬਾਅਦ ਦੇ ਵਿੱਚ ਜਿਵੇਂ ਕਿ ਤੁਸੀਂ ਮਨ ਸੋਚਦੇ ਹੈਗੇ ਆਪਣਾ ਤੇਲ ਆ ਗਿਆ ਪ੍ਰੀਮੀਅਮ ਵਾਲਾ ਖਰਚਾ ਹਨਾ ਤੇ ਉਸ ਤੋਂ ਬਾਅਦ ਜਿਵੇਂ ਹੁਣ ਕੱਲ ਪਰਸੋਂ ਇਹਦੀ ਗੱਡੀ ਦਾ ਡੈਂਟ ਪੈ ਗਿਆ ਥੋੜਾ ਜਿਹਾ ਉਹਦਾ ਕਿਸੇ ਨੇ ਡੈਂਟ ਮਾਰ ਉਹਦਾ ਖਰਚਾ ਵੱਖਰਾ ਆ ਜਾਂਦਾ ਜਿਵੇਂ ਹੁਣ ਇੰਸ਼ੋਰੈਂਸ ਦਾ ਵੱਖਰਾ ਤੇ ਆਪਣੀ ਤੇਲ ਪਾਣੀ ਜਿਵੇਂ ਚੇਂਜ ਕਰਨਾ ਆ ਹੁਣ ਜੇ ਆਪਾਂ ਸਰਵਿਸ ਦਾ ਵੀ ਪੰਗਾ ਪੈਂਦਾ ਇਹਦੀ ਸਰਵਿਸ ਆਪਾਂ ਦੇਖੀਏ ਤਾਂ ਪਹਿਲੀ ਦੋ ਸਰਵਿਸਾਂ ਇੱਕ ਦੋ ਫ੍ਰੀ ਹੁੰਦੀਆਂ ਨੇ ਉਹ ਤੋਂ ਬਾਅਦ ਵਿੱਚ ਮਿਲ ਜਾਂਦੀਆਂ ਨੇ ਪੈਸੇ ਲੱਗਦੇ ਜਿੱਦਾਂ ਆਪਣਾ ਮੈਕਸਿਮਮ $100 ਆਪਣਾ ਲੱਗਦਾ ਬਾਕੀ ਦੂਸਰੀ ਗੱਡੀਆਂ ਦਾ ਥੋੜਾ ਹੋਰ ਜ਼ਿਆਦਾ ਲੱਗਦਾ ਜਿਸ ਤਰ੍ਹਾਂ ਮਸਟੈਂਗ ਹੋ ਗਿਆ ਜਿਵੇਂ ਹੁਣ ਮੈਂ ਇਸ ਵਾਰ ਸਰਵਿਸ ਪੈਸੇ ਦੇ ਕੇ ਕਰਾਈ ਮੈਂ ਸਿਰਫ $50 ਦੇ ਕੇ ਆਇਆ ਹਾਂ ਆਪਣੀ ਜਿਹੜੀ ਸਰਵਿਸ ਸੀ ਮੇਰੀ ਫ੍ਰੀ ਸਰਵਿਸ ਹਲੇ ਹੋਣੀ ਆ ਪਰ ਮੈਂ ਫ੍ਰੀ ਨਹੀਂ ਕਰਾਈ ਅਜੇ ਤੱਕ ਨਹੀਂ ਪੈਸੇ ਫ੍ਰੀ ਨਹੀਂ ਮੈਂ ਵੀ ਫ੍ਰੀ ਹਲੇ ਨਹੀਂ ਕਰਾਈ ਅਜੇ ਤੱਕ ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਹੁਣ ਗੱਡੀ ਜਦ ਅਸੀਂ ਲੈਣ ਗਏ ਸੀ ਸਭ ਤੋਂ ਪਹਿਲਾਂ ਪੰਡਿਤ ਦੀ ਗੱਡੀ ਲਈ ਤੇ ਉਸ ਤੋਂ ਬਾਅਦ 2-3 ਦਿਨਾਂ ਬਾਅਦ ਮੈਂ ਆਪਣੀ ਗੱਡੀ ਲਈ ਤੇ ਹੁਣ ਵੀਡੀਓ ਵੀ ਪਹਿਲਾਂ ਪੰਡਿਤ ਦੀ ਗੱਡੀ ਦੀ ਪਏਗੀ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਯਾਰਾਂ ਦੀ ਗੱਡੀ ਵੀ ਪਊਗੀ ਹਨਾ ਤੇ ਉਸ ਤੋਂ ਇਲਾਵਾ ਹੁਣ ਜਿਹੜੀ ਇਹ ਹੈਗੀ ਆ ਸੋਨਾਟਾ ਸਪੋਰਟਸ ਮਾਡਲ ਆ ਪਹਿਲਾਂ ਆਉਂਦਾ ਸੀ ਪ੍ਰੀਫਰਡ ਸਪੋਰਟਸ ਫਿਰ ਲਗਜ਼ਰੀ ਤਿੰਨ ਮਾਡਲ ਸੀਗੇ ਤੇ ਹੁਣ ਜਿਹੜੀ ਇਹ ਸਪੋਰਟਸ ਹੈਗੀ ਇਹਦਾ ਕੀ ਪ੍ਰਾਈਸ ਆ ਕੀ ਰੇਟ ਹੈਗਾ ਇਹਦਾ ਇਹ ਤਾਂ ਸਾਡਾ ਸਾਨੂੰ ਵੀ ਨਹੀਂ ਪਤਾ ਦੇਖਿਆ ਗੱਡੀ ਇੱਥੇ ਹਰ ਇੱਕ ਬੰਦਾ ਲੈ ਲੈਂਦਾ ਆ ਪਰ ਉਹਨੂੰ ਰੇਟ ਨਹੀਂ ਪਤਾ ਉਹਦਾ ਕਿੰਨਾ ਪ੍ਰਾਈਸ ਆ ਇੱਧਰ ਬਹੁਤ ਕਮ ਬੰਦੇ ਨੋਟਿਸ ਕਰਦੇ ਆ ਕਿਉਂਕਿ ਯਾਰ ਇੱਧਰ ਪਹਿਲੇ ਬੰਦਾ ਇਹ ਸੋਚਦਾ ਕਿ ਆਪਣਾ ਕਿਸ਼ਤ ਤੇ ਜਾਣੀ ਹੈ ਯਾਰ 7 ਸਾਲ ਦੀ ਕਿਸ਼ਤ ਬੰਨ ਗਈ ਬਸ ਫਿਰ ਦੇ ਹੀ ਚੱਲੋ ਪੈਸੇ ਜਬ ਔਰ ਇੱਕ ਤਾਂ ਓਪਨ ਫਾਈਨੈਂਸ ਹੁੰਦੀ ਆ ਜੇ 2 ਸਾਲ ਬਾਅਦ ਤੁਮੇ ਪੂਰੀ ਗੱਡੀ ਪੇਮੈਂਟ ਕਰਨੀ ਹੈ ਤੁਮ ਕਰ ਦੋ ਜਾਂ 3 ਸਾਲ ਬਾਅਦ ਕਰ ਦੋ 7 ਸਾਲ ਤੱਕ ਕੋਈ ਗੱਡੀ ਰੱਖਦਾ ਨਹੀਂ ਮੈਂ ਵੀ 7 ਸਾਲ ਆਪਣੇ ਕੰਧੇ 'ਤੇ ਥੋੜੀ ਚਾੜ ਕੇ ਫਿਰਨੀ ਹੈ ਇਸ ਲਈ ਗੱਡੀ ਓਰੀਜਨਲ ਪ੍ਰਾਈਸ ਇਹ ਆਲਮੋਸਟ ਸਾਰਾ ਕੁਝ ਲਗਾ ਕੇ ਲਾਸਟ ਜੋ ਪ੍ਰਾਈਸ ਹੁੰਦਾ ਉਹ ਆਲਮੋਸਟ ਪੜ ਗਿਆ ਕਿੰਨਾ 37 ਸਮਥਿੰਗ ਕੁਛ ਆ ਪਤਾ ਨਹੀਂ ਅਰਾਊਂਡ 40 ਪੜ ਗਿਆ ਥਾ ਯਾਰ ਸਾਰਾ ਕੁਝ ਲਗਾ ਕੇ
लोन लोन पा के हाँ सारा चार्ज करके इतना ही पड़ जाता यार 35 to 40 के अराउंड पहुंचाया था जब रेक्सडेल वाले पे गए थे हम तो ये है उससे थोड़ा ऊपर का मॉडल तो इसमें ऑब्वियसली 4 to 5 हज़ार का फर्क वैसे ही आया था क्योंकि स्पोर्ट्स मॉडल और प्रेफर्ड मॉडल तो अगर लग्जरी लेते उसमें 10 हज़ार का फर्क दिखा रहा था वो 45 की पड़ रही थी 45 पर जिवें हुण आपां इहदा देखिया प्रैफर्ड ते स्पोर्ट्स दे विच असीं स्पोर्ट्स के पहलां इह कहिंदा सी प्रैफर्ड ही लैणी आ मैं कहा वी नहीं प्रैफर्ड नहीं लैणी हैगी स्पोर्ट्स लैणी आ या लग्जरी लैणी आ ਪਰ ਲਗਜ਼ਰੀ ਜਿਹਨਾ ਬਜਟ ਆਪਣਾ ਤਕਰੀਬਨ ਸੀਗਾ ਨਹੀਂ ਸਪੋਰਟਸ ਮੋਡ ਮਿਲ ਵੀ ਨਹੀਂ ਰਹਾ ਨਾ ਮਿਲ ਵੀ ਨਹੀਂ ਰਿਹਾ ਸੀਗਾ ਫਿਰ ਅਸੀਂ ਦੂਜੇ ਪਾਸੇ ਜਾ ਕੇ ਸਪੋਰਟਸ ਮੋਡ ਲਈ ਉਧਰ ਇੱਕ ਤੇ ਜਿਵੇਂ ਹੁਣ ਸਪੋਰਟਸ ਮੋਡਲ ਦੇ ਵਿੱਚ ਫਰਕ ਕੀ ਹੈਗਾ ਇੱਕ ਤਾਂ ਲੈਦਰ ਸੀਟਾਂ ਆ ਜਾਂਦੀਆਂ ਆ ਬਾਣੀ ਮਾੜੀ ਸਿਰਫ ਮਾੜਾ ਮੋਟਾ ਲੁਕਸ ਦਾ ਫਰਕ ਹੈਗਾ ਤੇ ਆਹ ਸਨਰੂਫ ਜਿਹੜੀ ਹੈਗੀ ਆ ਮੂਨਰੂਫ ਕਹਿੰਦੇ ਆ ਨਹੀਂ ਮੂਨਰੂਫ ਨਹੀਂ ਪੈਰਾਨੋਮਿਕ ਰੂਫ ਕਹਿੰਦੇ ਆ ਇਹਦਾ ਫਰਕ ਆ ਹੋਰ ਹੀਟਡ ਸੀਟਾਂ ਦਾ ਫਰਕ ਹੈ ਹੀਟਡ ਸੀਟਾਂ ਦਾ ਤੇ ਬਸ ਮਤਲਬ ਥੋੜਾ ਬਹੁਤਾ ਫਰਕ ਹੈ ਤੇ ਜੇ ਆਪਾਂ ਹੁਣ ਲਗਜ਼ਰੀ ਦੇ ਵਿੱਚ ਆਏ ਨੇ ਆ ਇਹ ਹੀਟਡ ਸੀਟਾਂ ਦੀ ਜਗ੍ਹਾ ਉਹਦੇ ਵਿੱਚ ਵੈਂਟੀਲੇਟਡ ਵੀ ਹੈਗੀਆਂ ਮਤਲਬ ਠੰਡੀਆਂ ਵੀ ਕਰਦੀਆਂ ਨੇ 360 ਵਿਊ ਘੁੰਮਦਾ ਸਾਰਾ ਯੇ ਵੋ ਮਤਲਬ ਇਹ ਹੁਣ ਕਾਰਾਂ ਦੇ ਕੰਪੈਰੀਸਨ ਦੀ ਆਪਾਂ ਕਰਦੇ ਬਹੁਤ ਬਹੁਤ ਅੱਛੇ ਮਤਲਬ ਫੀਚਰ ਆ ਉਸਕੇ ਆਟੋ ਪਾਰਕਿੰਗ ਸੇ ਬਾਹਰ ਆਉਣਾ ਅੰਦਰ ਜਾਣਾ ਬਹੁਤ ਵਧੀਆ ਉਸਕਾ ਪਰ ਹੁਣ ਆਪਾਂ ਕੰਪੈਰੀਸਨ ਉਹਦਾ ਨਹੀਂ ਕਰਦੇ ਆਪਾਂ ਹੁਣ ਦੇਖਦੇ ਹੈਗੇ ਆ ਹੋਰ ਜੇ ਆਪਾਂ ਦੇਖਿਆ ਜਾਵੇ ਮਹੀਨੇ ਦਾ ਕਿੰਨਾ ਖਰਚਾ ਪੈਂਦਾ ਜੇ ਸਭ ਤੋਂ ਪਹਿਲਾਂ ਇੰਸ਼ੋਰੈਂਸ ਦੀ ਗੱਲ ਕਰਦਾ ਇੰਸ਼ੋਰੈਂਸ ਪਹਿਲਾਂ ਕਿਸ਼ਤ ਚੱਲ ਪਹਿਲਾਂ ਕਿਸ਼ਤ ਕਰਦੇ ਦੇਖੋ ਜੀ ਕਿਸ਼ਤ ਆਪਣੀ ਆਤੀ ਹੈ $205 ਬਾਈ ਵੀਕਲੀ ਤੇ ਹੋ ਗਿਆ ਆਪਣਾ $410 ਮੰਥਲੀ ਕਿਸ਼ਤ ਤਾਂ ਕੋਈ ਜ਼ਿਆਦਾ ਨਹੀਂ ਹੈ ਯਾਰ ਠੀਕ ਹੈ ਬਹੁਤ ਹੈ ਠੀਕ ਹੈ ਇਤਨਾ ਵੀ $200-$250 ਤਾਂ ਆਪਣੇ ਬਸ ਕੇ ਪ੍ਰੈਸਟੋ ਵੀ ਲੱਗ ਜਾਂਦੇ ਸੀ ਪਰ ਜਿਹੜੀ ਇੰਸ਼ੋਰੈਂਸ ਹੈਗੀ ਆ ਉਹ ਮਾਫ ਮੰਨਦੀ ਇੰਸ਼ੋਰੈਂਸ ਹੈ ਉਹ ਤਾਂ ਇੱਦਾਂ ਛੱਡਦੀ ਆ ਕਿਉਂਕਿ ਜਦੋਂ ਅਕਾਊਂਟ ਦੇ ਵਿੱਚੋਂ ਸਿੱਧਾ ਉਹ $500-$600 ਜਾਂ $700 ਕੱਟ ਹੁੰਦਾ ਉਦੋਂ ਬਹੁਤ ਦੁੱਖ ਲੱਗਦਾ ਇਦਾਂ ਹੀ ਕਿਹਦਾ 700 ਕੱਟਦਾ ਹੋਣਾ ਮੇਰਾ ਸਿੱਧਾ 800-900 ਕੱਟਦਾ ਉਹਦਾ ਵੀ ਸਾਡੇ ਦੋਨਾਂ ਦੇ ਵਿੱਚ ਵੀ ਫਰਕ ਹੈਗਾ ਇੰਸ਼ੋਰੈਂਸ ਦਾ ਤੇ ਕਿਸ਼ਤ ਦਾ ਤਕਰੀਬਨ ਤੇ ਪਰ ਤੁਹਾਨੂੰ ਇੰਸ਼ੋਰੈਂਸ ਜਦ ਆਪਾਂ ਕਿਸ਼ਤ ਆਲਮੋਸਟ ਸੇਮ ਆ ਦੋਨਾਂ ਗੱਡੀਆਂ ਦੀ ਬਾਕੀ ਇੰਸ਼ੋਰੈਂਸ ਦਾ ਫਰਕ ਆ ਥੋੜਾ ਹਾਂ ਤੇ ਜਿਵੇਂ ਹੁਣ ਕਿਸ਼ਤ ਹੈ ਇੰਸ਼ੋਰੈਂਸ ਹੈਗੀ ਇੰਸ਼ੋਰੈਂਸ ਕਈ ਗੱਲਾਂ ਮੈਟਰ ਕਰਦੀ ਹੈ ਇੰਸ਼ੋਰੈਂਸ ਮੈਟਰ ਕਰਦੀ ਹੈਗੀ ਆ ਏਜ ਗੱਡੀ ਦੇ ਉੱਤੇ ਤੇ ਉਸ ਤੋਂ ਬਾਅਦ ਮਾਡਲ ਦੇ ਉੱਤੇ G2 ਦੇ ਲਾਇਸੈਂਸ ਦੇ ਉੱਤੇ ਤੇ ਐਕਸਪੀਰੀਅੰਸ ਦੇ ਉੱਤੇ ਹੋਰ ਇਹ ਸਾਰੀ ਚੀਜ਼ਾਂ ਮੈਟਰ ਕਰਦੇ ਨੇ ਇੰਸ਼ੋਰੈਂਸ ਏਰੀਆ ਦੇ ਉੱਤੇ ਏਰੀਆ ਵੀ ਪੈਂਦਾ ਮੇਨ ਤਾਂ ਏਰੀਆ ਹੀ ਹੁੰਦਾ ਹਾਂ ਮਤਲਬ ਇਹ ਚੀਜ਼ਾਂ ਤਾਂ ਪੈਂਦਾ ਆ ਹੁਣ ਜਿਹੜੀ ਇਹਦੀ ਇੰਸ਼ੋਰੈਂਸ ਕਿਸ਼ਤ ਹੈਗੀ ਆ ਨਹੀਂ ਇੰਸ਼ੋਰੈਂਸ ਜਿਹੜੀ ਇਹਦੀ ਹੈਗੀ ਆ ਉਹ ਹੈਗੀ ਆ $600 ਤਕਰੀਬ ਪੂਰਾ 600 ਆ 600 ਤੋਂ 607 ਉਹ ਵੀ ਜੋੜ ਲਓ $612 ਪਾ ਕੇ $400 ਯਾਰ 2 ਸਾਲ ਹੋ ਗਏ ਬਾਰਵੀ ਕਰੇ ਮੈਂ ਉਧਰ ਹੀ ਥਾ ਇਧਰ ਕਿਹੜਾ ਮੈਂ ਨਹੀਂ ਨਹੀਂ ਚਲੋ ਇਧਰ ਦਾ ਚੈੱਕ ਗਿਆ ਨਾ ਨਹੀਂ ਆਪਣਾ 200 ਆਪਣਾ $414 $420 ਤਕਰੀਬਨ ਮੰਨ ਲਓ ਹਨਾ 620 ਦੇ ਆਸ ਪਾਸ ਆਣਾ ਹੈ ਇੰਸ਼ੋਰੈਂਸ ਲੈ ਕਿਸ਼ਤ ਕਿਸ਼ਤ ਕੱਲੀ 400 ਤੇ ਜਿਹੜੀ ਇੰਸ਼ੋਰੈਂਸ ਹੈ ਉਹ 600 ਹਾਂ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਬਣ ਗਿਆ ਇਹ ਇੰਸ਼ੋਰੈਂਸ ਬਹੁਤ ਜ਼ਿਆਦਾ ਪੇ ਕਰ ਰਹਾ ਹਾਂ ਮੈਂ ਬਹੁਤ ਜ਼ਿਆਦਾ ਕਿਉਂਕਿ ਇਤਨੀ ਇੰਸ਼ੋਰੈਂਸ ਲੋਕ ਕਹਤੇ ਹੈ ਆਪਣਾ ਮਸਲ ਕਾਰ ਵਗੈਰਾ ਕੇ ਲਈ ਪੇ ਕਰਦੇ ਆ ਉਤਨੀ ਵੀ ਨਹੀਂ ਕਰਦੇ ਅਨਮੋਲ ਮਸਲ ਕਾਰ ਦੀ ਉਹਦੀ ਸਾਡੇ 300 ਇੰਸ਼ੋਰੈਂਸ ਆ ਉਹਦੀ 270 ਹੋ ਗਈ ਲੈ ਹੋਰ ਕਮ ਹੋ ਗਈ ਉਹ ਮੈਂ ਬੰਦੇ ਦਾ ਹਿੱਸਾ ਪਾ ਲਿਆ ਥੋੜਾ ਜਿਹਾ ਮੇਰਾ ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਹੁਣ ਇੰਸ਼ੋਰੈਂਸ ਹੈਗੀ ਹੈ ਇੰਸ਼ੋਰੈਂਸ ਤਾਂ ਆਪਾਂ ਨੂੰ ਲੈਣੀ ਪੈਂਦੀ ਚਾਹੇ ਹਰ ਗੱਡੀ ਦੀ ਲੈਂਦੇ ਹਾਂ ਇੰਸ਼ੋਰੈਂਸ ਜਿਹੜੀ ਹੈਗੀ ਹੈ ਫੁੱਲ ਇੰਸ਼ੋਰੈਂਸ ਕਵਰਡ ਹੈਗੀ ਆ ਇਹਦੇ ਵਿੱਚ ਜੇ ਕਿਤੇ ਠੁੱਕ ਜੇ ਜਾਂ ਕਿਤੇ ਕੋਈ ਪ੍ਰੋਬਲਮ ਹੋ ਜਾਵੇ ਪਰ ਇੱਧਰ ਉਹ ਵੀ ਉਲਟਾ ਆ ਆਪਣੇ ਇੰਡੀਆ 'ਚ ਆਪਾਂ ਇੰਸ਼ੋਰੈਂਸ ਕਰਾਉਂਦੇ ਆ ਗੱਡੀਆਂ ਦੀ ਤੇ ਇੰਸ਼ੋਰੈਂਸ ਦਾ ਕਲੇਮ ਲੈਣ ਨੂੰ ਗੱਡੀ ਠੋਕ ਗਈ ਜਾਂ ਠੋਕਦੀ ਹੈ ਜਾਣ ਕੇ ਠੋਕਦੀ ਏਜੰਸੀ ਖੜੀ ਕਰਦੀ ਸਾਲ 'ਚ 2 ਵਾਰ ਆਪਾਂ ਕਲੇਮ ਲੈ ਸਕਦੇ ਇੰਸ਼ੋਰੈਂਸ ਇੰਡੀਆ ਤੋ ਉਹ ਸਾਰਾ ਕੁਝ ਚੇਂਜ ਕਰਕੇ ਦੇ ਦਿੰਦੇ ਆ ਇੰਸ਼ੋਰੈਂਸ ਸੇਮ ਆ ਤੁਮਨੇ ਪੇ ਕਰ ਦਿਆ ਕਰਦੀ 2 ਸਾਲ ਲਈ ਪਰ ਇਧਰ ਜੇ ਗੱਡੀ ਠੁੱਕ ਗਈ ਤੁਮਨੇ ਕਲੇਮ ਲੈ ਲਿਆ ਤੋ ਫਿਰ ਜਬ ਉਹ ਰਿਕਾਰਡ ਚੜ ਜਾਏਗਾ ਉਦੋਂ ਬਾਅਦ ਮੈਂ ਇੰਸ਼ੋਰੈਂਸ ਵੀ ਵੱਧ ਰਹੀ ਆ ਕਿਉਂਕਿ ਉਹਨਾਂ ਨੇ ਕਲੇਮ ਵੀ ਪੂਰਾ ਕਰਨਾ ਹੀ ਆ ਇਧਰੋਂ ਕਿਸੇ ਨੇ ਜਿੱਦਾਂ ਉਹਨਾਂ ਨੇ ਲਾਣਾ ਆ ਉਹ ਕਲੇਮ ਤੁਮ ਸਹੀ ਪੂਰਾ ਕਰਾਂਗੇ ਉਹ ਕੁਝ ਨਹੀਂ ਦੇਣਗੇ ਬਿਲਕੁਲ ਬਿਲਕੁਲ ਤੇ ਫਿਰ ਉਸ ਤੋਂ ਬਾਅਦ ਦੇ ਵਿੱਚ
ਤਕਰੀਬਨ ਇਹ ਦੋਨੋਂ ਚੀਜ਼ਾਂ ਮਿਲਾ ਕੇ ਗੱਡੀ ਦਾ $1,000 ਸਿਰਫ ਇੰਸ਼ੋਰੈਂਸ ਸੀਗੇ ਤੇ ਹੁਣ ਇਸ ਤੋਂ ਬਾਅਦ ਤੇਲ ਪਾਣੀ ਇਹਦਾ ਵੱਖਰਾ ਆ ਇਹਦੇ ਟਾਇਰ ਦੀ ਕਸਾਈ ਵੱਖਰੀ ਆ ਤੇ ਉਸ ਤੋਂ ਬਾਅਦ ਇੰਜਣ ਦਾ ਜਿਹੜਾ ਤੇਲ ਪਾਣੀ ਸਾਰਾ ਕੁਝ ਆਪਣਾ ਜੋ ਵੀ ਹੈ ਹੁਣ ਜੇ ਮੈਂ ਗਲਾ ਤੇਲ ਪਾਣੀ ਦੀ ਗੱਲ ਉਹ ਤਾਂ ਭਾਜੀ ਨੇ ਪੇ ਨਹੀਂ ਕਰਦੇ ਭਾਜੀ ਤੇਲ ਪਵਾਉਂਦੇ ਨਹੀਂ ਗੱਡੀ ਦੇ ਵਿੱਚ ਕਿਉਂਕਿ ਨਾਲ ਦੇ ਬੰਦੇ ਇੰਨੇ ਆਪਣੇ ਹੈਗੇ ਆ ਪਾਣੀ ਪਾਉਂਦੇ ਆ ਨਾ ਨਹੀਂ ਨਹੀਂ ਤੇਲ ਮਤਲਬ ਭਾਜੀ ਨੇ ਕਦੀ ਪਵਾਇਆ ਨਹੀਂ ਕਿਉਂਕਿ ਜਿੰਨੇ ਵੀ ਇੱਥੇ ਆਪਣੇ ਘਰ ਦੇ ਵਿੱਚ ਬੰਦੇ ਰਹਿੰਦੇ ਕਿ ਕੋਈ ਨਾ ਕੋਈ ਸੇਵਾ ਕਰ ਦਿੰਦਾ ਹੈ ਨਾ ਸੇਵਾ ਮੈਂ ਵੀ ਕਰਦਾ ਹਾਂ ਸੇਵਾ ਫ੍ਰੀ ਸੇਵਾ ਨਹੀਂ ਕਰਦੇ ਹਾਂ ਸੇਵਾ ਜਿਵੇਂ ਇਹ ਕਰਦਾ ਹੈਗਾ ਕਦੀ ਕਿਸੇ ਨੂੰ ਕਿੱਧਰ ਲੈ ਜਾਂਦਾ ਕਦੀ ਕਿਸੇ ਨੂੰ ਕਿੱਧਰ ਜਿੱਦਾਂ ਆਪਣਾ ਸਾਰਾ ਚੱਲਦਾ ਸਾਰਾ ਕੰਮ ਕੁੰਮ ਇਕੱਠੇ ਆ ਸਾਰਾ ਦਾ ਚਾਰ ਬੰਦੇ ਨੇ ਸਾਰਿਆਂ ਦਾ ਕੰਮ ਇਕੱਠੇ ਆ ਤਾਂ ਕਰਕੇ ਇੱਕ ਹਫ਼ਤੇ ਦੂਜਾ ਬੰਦਾ ਪਵਾ ਦਿੰਦਾ ਇੱਕ ਹਫ਼ਤੇ ਦੂਜਾ ਇਹਦਾ ਸੌਖਾ ਵੀ ਹੋ ਜਾਂਦਾ ਯਾਰ ਹਾਂ ਕਿਉਂਕਿ ਅਗਲੇ ਦੇ ਆਪਾਂ ਸਾਰੇ $100-$200 ਅਗਲੇ ਦੇ ਬਚਾ ਚੁੱਕੇ ਹਾਂ ਕਿੱਦਾਂ ਕਿਉਂਕਿ ਬੱਸਾਂ ਦੇ ਵਿੱਚ ਧੱਕੇ ਟਾਈਮ ਆਪਾਂ ਬਚਾ ਚੁੱਕੇ ਹਾਂ ਉਹਨਾਂ ਨੂੰ ਫਰਕ ਨਹੀਂ ਹੈ $40-$50 ਦਾ ਉਹਨਾਂ ਨੂੰ ਫਰਕ ਨਹੀਂ ਪੈਣਾ ਪਰ ਆਪਾਂ ਨੂੰ ਥੋੜਾ ਜਿਹਾ ਰਿਲੈਕਸ ਫੀਲ ਹੋ ਜਾਂਦਾ ਬਿਲਕੁਲ ਬਿਲਕੁਲ ਪਰ ਇਹ ਵੀ ਨਹੀਂ ਹੈ ਕਿ ਸਾਨੂੰ ਲੋਡ ਵੀ ਹੈਗੀ ਆ ਪਰ ਫਿਰ ਵੀ ਚਲੋ ਠੀਕ ਆ ਜਿੱਧਰ ਵੀ ਆਪਣਾ ਥੋੜਾ ਜਿਹਾ ਕਿਹਨੂੰ ਮਾੜੀ ਲੱਗਦੀ ਤੇ ਇਹ ਗੱਲ ਹੈ ਕਿਉਂਕਿ ਸਾਰੇ ਕੰਮ ਇਹ ਇਕੱਠੇ ਕਰਦੇ ਮੇਰਾ ਅੱਡ ਠੀਕ ਹੈ ਮੇਰਾ ਕੰਮ ਕੋਈ ਹੈ ਨਹੀਂ ਚਲੋ ਸਾਰੀਆਂ ਗੱਲਾਂ ਛੱਡੋ ਤੇ ਉਸ ਤੋਂ ਬਾਅਦ ਤਕਰੀਬਨ ਇਹ ਇੰਨਾ ਖਰਚਾ ਹੈਗਾ ਆ ਤੁਸੀਂ ਸਾਰੇ ਮੰਨ ਕੇ ਚੱਲੋ ਵੀ ਤੁਹਾਡਾ ਜਿਹੜਾ ਗੱਡੀ ਤੁਸੀਂ ਲੈਣੀ ਹੈਗੀ ਆ ਨਵੀਂ ਜਾਂ ਪ੍ਰੀ ਇੱਕ ਵਾਰ ਹੋਰ ਇੱਕ ਸਬਕ ਜ਼ਰੂਰ ਸਿੱਖਿਆ ਕਦੇ ਵੀ ਗੱਡੀ ਲੈਣ ਜਾਓਗੇ ਸਭ ਤੋਂ ਪਹਿਲਾਂ ਆਪਣਾ ਲਾਇਸੈਂਸ ਲੈ ਕੇ ਆਪਣੇ ਗੱਡੀ ਕੋਈ ਚੂਜ਼ ਕਰਨੀ ਕੋਈ ਮਾਡਲ ਪਸੰਦ ਆ ਉਹਨੂੰ ਚੂਜ਼ ਕਰਕੇ ਇੰਸ਼ੋਰੈਂਸ ਕੰਪਨੀਆਂ ਨੂੰ ਫੋਨ ਕਰਕੇ ਪੁੱਛ ਲਿਓ ਕੋਟੇਸ਼ਨ ਸਾਰੇ ਇੰਸ਼ੋਰੈਂਸ ਕੰਪਨੀ ਇਸ ਗੱਡੀ ਅਗਰ ਇਹ ਗੱਡੀ ਲਊਗਾ ਤਾਂ ਕਿੰਨੀ ਦੀ ਇੰਸ਼ੋਰੈਂਸ ਪੈਣੀ ਹੈ ਉਹਨੂੰ ਕਿਉਂਕਿ ਜਦ ਆਪਾਂ ਗੱਡੀ ਲੈਣ ਜਾਣੀ ਹੈ ਨਾ ਜੇ ਆਪਣਾ ਇੱਕ ਵਾਰ ਗੱਡੀ ਲੈ ਲਈ ਫਿਰ ਤਾਂ ਇੰਸ਼ੋਰੈਂਸ ਲੈਣੀ ਹੀ ਪੈਣੀ ਹੈ ਕੀ ਪਤਾ ਆਪਣਾ ਇੰਸ਼ੋਰੈਂਸ ਦਾ ਰੇਟ ਦੇਖ ਕੇ ਤੁਹਾਡਾ ਗੱਡੀ ਲੈਣ ਦਾ ਪਲਾਨ ਹੀ ਬਦਲ ਜਾਵੇ ਤੇ ਉਸ ਤੋਂ ਬਾਅਦ ਹੁਣ ਨਵੀਂ ਗੱਡੀ ਤੇ ਪੁਰਾਣੀ ਗੱਡੀ ਦੇ ਵਿੱਚ ਕੀ ਲੱਗਦਾ ਕਿੰਨਾ ਫਰਕ ਆ ਤੇ ਹੁਣ ਸੋਚਦਾ ਪਿਆ ਆ ਵੀ ਜੇ ਹੁਣ ਮੈਂ ਪੁਰਾਣੀ ਗੱਡੀ ਲੈ ਲੈਂਦਾ 4-5 ਹਜ਼ਾਰ ਵਾਲੀ 6 ਹਜ਼ਾਰ ਵਾਲੀ ਜਾਂ ਹੁਣ ਮੈਂ ਇਹ ਗੱਡੀ ਲੈ ਲਈ ਤਾਂ ਤੈਨੂੰ ਕੀ ਬੈਟਰ ਲੱਗਦਾ ਯਾਰ ਉਹ ਲੈਂਦਾ ਉਹ ਬੈਟਰ ਸੀਗਾ ਇਹ ਲੈਂਦਾ ਆਪਣੀ ਆਪਣੀ ਡਿਪੈਂਡ ਕਰਦਾ ਲੋਕਾਂ ਨੂੰ ਕੁਝ ਬੰਦੇ ਪੁਰਾਣੀ ਗੱਡੀ ਪ੍ਰੀਫਰ ਕਰਦੇ ਨੇ ਕਿਉਂਕਿ ਉਹਨਾਂ ਦੀ ਸਟੱਡੀ ਵੀ ਬਹੁਤ ਲੰਬੀ ਹੁੰਦੀ ਆਪਣੀ ਤਾਂ ਸਦਾ ਹੀ ਉਹਦਾ ਹੀ ਲੰਬੀ ਨਹੀਂ ਖਤਮ ਹੋਣੀ ਮੈਨੂੰ ਪਤਾ ਹੀ ਨਹੀਂ ਬਾਕੀ ਜਿੱਦਾਂ ਆਪਣਾ ਆਪਾਂ ਕਿਸ਼ਤ ਵਗੈਰਾ ਦਿੰਦੇ ਹਾਂ ਇਹ ਖਰਚੇ ਨਿਕਲ ਜਾਂਦੇ ਆ ਗੱਡੀ ਤੋਂ ਬਟ ਜੇ ਪੁਰਾਣੀ ਗੱਡੀ ਲੈ ਲਓ ਨੋ ਡਾਊਟ ਕਿਸੇ ਨੂੰ ਨਹੀਂ ਪਤਾ ਕਦੋਂ ਦਾ ਕੁਝ ਖਰਾਬ ਹੋ ਜਾਵੇ ਨਾ ਕੋਈ ਵਾਰੰਟੀ ਨਾ ਕੋਈ ਗਰੰਟੀ ਔਰ ਉਹਦੀ ਵੀ ਇਹ ਜਿਹੜੇ ਪੁਰਾਣੀ ਗੱਡੀਆਂ ਲੈਂਦੇ ਨੇ ਇੱਕ ਬੰਦਾ ਮੇਰਾ ਯਾਰ ਦੋਸਤ ਉਹਨੇ ਪੁਰਾਣੀ ਗੱਡੀ ਲਈ ਆ $4,000 ਦੀ ਉਹਨੇ ਗੱਡੀ ਲਈ ਤੇ ਇੰਸ਼ੋਰੈਂਸ ਦੇ ਰਿਹਾ ਉਹ $600 ਤੇ ਆਪਣਾ ਮੈਨੂੰ ਲੱਗਦਾ 1 ਸਾਲ ਦੇ ਵਿੱਚ ਤਾਂ ਆਪਣਾ ਇੰਸ਼ੋਰੈਂਸ ਗੱਡੀ ਦੀ ਪੂਰੀ ਅਮਾਉਂਟ ਹੀ ਪੂਰੀ ਹੋ ਗਈ ਇੰਸ਼ੋਰੈਂਸ ਤੋਂ ਹੁਣ ਉਹੀ ਤੁਸੀਂ ਦੇਖੋ ਵੀ ਹੁਣ $4,000 ਦੀ ਗੱਡੀ ਦੇ ਉੱਤੇ $600 ਇੰਸ਼ੋਰੈਂਸ ਤੇ ਹੁਣ ਇਹੀ ਨਵੀਂ ਗੱਡੀ ਤੇ $600 ਇੰਸ਼ੋਰੈਂਸ ਤੇ ਫਰਕ ਹੈਗਾ ਆ ਪਰ ਉਸ ਤੋਂ ਬਾਅਦ ਦੇ ਵਿੱਚ $200-$400 ਆਪਾਂ ਉਹ ਵੀ ਦੇ ਰਹੇ ਹਾਂ ਕਿਸ਼ਤ ਬਸ ਇਹਦਾ ਫਰਕ ਹੈ ਪਰ ਗੱਡੀ ਦੇ ਨਾਲ ਆਪਾਂ ਨੂੰ ਸੌਖਾ ਵੀ ਸ਼ਕਦੀ ਸਾਰਾ ਕੁਝ ਹੋ ਜਾਂਦਾ ਪਰ ਇਧਰ ਨਾ ਇਧਰ ਇਹ ਆ ਗੱਡੀ ਬੰਦਾ ਅਫੋਰਡ ਤਾਂ ਕਰ ਲੈਂਦਾ ਇਹ ਆਪਣਾ ਕਿਸ਼ਤ ਤੇ ਇੰਸ਼ੋਰੈਂਸ ਨਿਕਲ ਜਾਂਦੀ ਹੈ ਪਰ ਜਿਹੜਾ ਬਾਅਦ ਦਾ ਖਰਚਾ ਹੁੰਦਾ ਇੰਜਨ ਦਾ ਕੁਝ ਫੋਲਟ ਆ ਗਿਆ ਜਾਂ ਕਿਸੇ ਵੀ ਚੀਜ਼ ਦਾ ਇਧਰ ਹਾਈਵੇ ਹੋ ਗਿਆ ਤੇ ਅਗਰ ਗੱਡੀ ਖਰਾਬ ਹੋ ਗਈ ਕੁਝ ਹੋ ਗਿਆ ਉਹ ਬਹੁਤ ਐਕਸਪੈਂਸਿਵ ਪੜ ਜਾਂਦਾ ਟੋ ਕਰਾਉਣਾ ਇਹ ਕਰਨਾ ਉਹ ਕਰਨਾ ਇੱਥੇ ਹੁਣ ਤੋਂ ਇਤਨੀ ਸਿਰਦਰਦੀ ਪਹਿਲਾਂ ਹੀ ਸਿਰ ਤੇ ਚੜੀ ਹੋਈ ਆ ਤੇ ਗੱਡੀ ਨੂੰ ਠੀਕ ਕਰਾਉਣਾ ਰਿਪੇਅਰ ਕਰਾਉਣਾ ਉਹ ਸਿਰਦਰਦੀ ਫਿਰ ਬੰਦਾ ਲੈਣਾ ਨਹੀਂ ਚਾਹੁੰਦਾ ਇਧਰ ਵੀ ਕਿਉਂਕਿ ਹੁਣ ਅੱਜ ਦੀ ਤਰੀਕ 'ਚ ਗੱਡੀ ਚੱਲਦੇ ਹੁਣ ਵੀ ਆਉਂਦੇ ਮੂਹਰੇ ਗੱਡੀ ਟਰੱਕ ਇੰਟਰਸੈਕਸ਼ਨ ਤੇ ਗੱਡੀ ਖੜੀ ਆ ਉਹ ਉਹਦੀ ਬੈਟਰੀ ਡੈਡ ਹੋ ਗਈ ਆ ਉਹ ਦੂਜੀ ਗੱਡੀ ਤੇ ਤਾਰਾਂ ਲਾਈ ਹੋਈਆਂ ਨੇ ਬਿਲਕੁਲ ਹੁਣ ਚਾਰਜ ਹੋਈ 2 ਘੰਟੇ ਹੋ ਗਏ ਉਹਨੂੰ ਖੜੇ ਨੇ ਉਧਰ ਹਾਂ ਕਹਿਣ ਦਾ ਮਤਲਬ ਨਵੀਂ ਗੱਡੀ ਤਾਂ ਸਾਨੂੰ ਲੱਗਿਆ ਵੀ ਮੱਚ ਬੈਟਰ ਹੈਗੀ ਐਸ ਕੰਪੇਅਰ ਟੂ ਪੁਰਾਣੀ ਗੱਡੀ ਬਾਕੀ ਉਹ ਵੀ ਮਾੜੀ ਨਹੀਂ ਆ ਬਥੇਰੇ ਲੋਕੀ ਕਰਦੇ ਵੀ ਆ ਆਪਾਂ ਨਹੀਂ ਕਹਿੰਦੇ ਕੋਈ ਬੁਰੀ ਆ ਗੱਡੀ ਜਾਂ ਨਵੀਂ ਗੱਡੀ ਵਧੀਆ ਆ ਆਪਣੇ ਆਪਣੇ ਲੋਕਾਂ ਦੀ ਬਜਟ ਇੱਕ ਹੈਗਾ ਆ ਉਹਦੇ ਅਕੋਰਡਿੰਗ ਲੈਂਦੇ ਆ ਠੀਕ ਆ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਸਾਰਿਆਂ ਨਾਲੋਂ ਵੱਡੀ ਜਿਹੜੀ ਆਪਾਂ ਗੱਲ ਹੈਗੀ ਆ ਵੀ ਖਰਚਾ ਤੇ ਫੀਸਾਂ ਨਿਕਲ ਜਾਊ ਗੱਡੀ ਲੈ ਕੇ ਕੁਐਸਚਨ ਮਾਰਕ ਵੱਡਾ ਕਿਉਂਕਿ ਹੁਣ ਮੈਂ ਵੀ ਯੂਨੀਵਰਸਿਟੀ 'ਚ ਇਹ ਵੀ ਯੂਨੀਵਰਸਿਟੀ 'ਚ ਸੇਮ ਕਲਾਸ ਸੇਮ ਕੋਰਸ ਅਸੀਂ ਤਾਂ ਇੰਟਰਵਿਊ ਤੁਹਾਡੇ ਲਈ ਕਰਦੇ ਪਏ ਹਾਂ ਸਾਨੂੰ ਤਾਂ ਕਰਨ ਦੀ ਲੋੜ ਹੀ ਹੈ ਨਹੀਂ ਗੀ ਕਿਉਂਕਿ ਇੱਕ ਬੈੱਡ 'ਤੇ ਸੌਣਾ ਇੱਕ ਬੈੱਡ 'ਤੇ ਤੰਗ ਕਰਨਾ ਅਤੇ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਤੁਹਾਨੂੰ ਦੱਸਣ ਦੇ ਲਈ ਹੁਣ ਗੱਡੀ ਵੀ ਸਾਡੀ ਲਈ ਹੋਈ ਆ ਅਤੇ ਇੰਸ਼ੋਰੈਂਸ ਕੰਮ ਕੁੰਮ ਸਾਰਾ ਕੁਛ ਪਾ ਕੇ ਫੀਸ ਜੇ ਆਪਾਂ 2,000 ਜਾਂ 7-8 ਹਜ਼ਾਰ ਮਹੀਨਾ ਦਿੰਦੇ ਪਏ ਹਾਂ 3 semester ਦਾ ਅਤੇ ਫੀਸ ਨਿਕਲ ਜਾਂਦੀ ਔਖਾ ਨਿਕਲੋਂ ਨਿਕਲ ਜਾਂਦੀ ਹੁਣ ਪੰਡਤ ਸਾਹਿਬ ਨਿਕਲ ਜਾਂਦੀ ਆ ਦੇਖੋ ਜੇ ਗੱਡੀ ਲੈ ਕੇ ਕੰਮ ਕਰਦੇ ਪਏ ਆ 7 ਦੇ 7 ਦਿਨ ਤੇ ਅੱਜ ਮਸੀ ਛੁੱਟੀ ਹੋਈ ਸੀ ਜਿਵੇਂ ਤੁਸੀਂ ਬੈੱਡ ਤੇ ਦੇਖਿਆ ਸੁੱਤਾ ਪਿਆ ਹਨਾ ਉਠਾ ਕੇ ਲੈ ਕੇ ਆਇਆ ਅੱਜ ਮਸੀ ਛੁੱਟੀ ਹੋਈ ਤਾਂ ਰਿਲੈਕਸ ਨਹੀਂ ਵੀ ਮੈਂ ਨਹੀਂ ਕਰੀ ਉਹਨਾਂ ਨੇ ਆਪ ਕਰੀ ਮਤਲਬ ਕੰਮ 7 ਦਿਨ ਕਰਨਾ ਪੈਂਦਾ ਪਤਾ ਕੀ ਯਾਰ ਗੱਡੀ ਲੈ ਕੇ ਵੀ ਜੇ ਰੈਸਟ ਹੀ ਕਰਨਾ ਜਾਂ ਆਪਣੇ ਆਰਾਮ ਹੀ ਦੇਖਣੇ ਫਿਰ ਤਾਂ ਕੋਈ ਫਾਇਦਾ ਨਹੀਂ ਗੱਡੀ ਲੈ ਕੇ ਵੀ ਉਹ ਤਾਂ ਫਿਰ ਬਸ ਤੇ ਵੀ ਜਾਓ 5 ਦਿਨ ਕੰਮ ਕਰੋ ਤੇ ਕਰਿਆ ਜਾਓ ਉਹਦਾ ਕੋਈ ਫਾਇਦਾ ਨਹੀਂ ਗੱਡੀ ਵੀ ਲਈ ਆ 2 ਦਿਨ ਬੈੱਡ ਤੇ ਲੰਬੇ ਪਏ ਆ ਉਹਦਾ ਕੋਈ ਫਾਇਦਾ ਨਹੀਂ ਪਰ ਇਹ ਸਾਰਿਆਂ ਦਾ ਕੰਮ ਕਰਨ ਦਾ ਅਲੱਗ ਅਲੱਗ ਤਰੀਕਾ ਹੁਣ ਜਿਹੜਾ ਇਹਦਾ ਤਰੀਕਾ ਬਹੁਤ ਅਲੱਗ
ਤਾਂਕਿ ਜਿਹੜੀਆਂ ਮੈਂ ਵੀਡੀਓ ਦੱਸਦਾ ਪਿਆ ਆ ਤੁਸੀਂ ਦੇਖ ਵੀ ਲਓ, ਜਿਹੜੀਆਂ ਵੀਡੀਓ ਮੈਂ ਦੱਸਦਾ ਪਿਆ ਹੁਣ ਅਪਕਮਿੰਗ ਤੁਹਾਨੂੰ ਮਿਲ ਜਾਵੇ। ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਦਬਾਓ। ਮੇਰਾ ਤੇ ਪੰਡਤ ਜੀ ਦਾ ਇੰਸਟਾਗ੍ਰਾਮ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਫੋਲੋ ਕਰੋ ਤੇ ਸਾਨੂੰ ਕੋਈ ਵੀ ਕੁਐਸਚਨ ਹੁੰਦਾ ਆ ਤੇ ਮੈਂ ਕੋਸ਼ਿਸ਼ ਕਰੂੰਗਾ ਤੇ ਪੰਡਤ ਜੀ ਰਿਪਲਾਈ ਕਰੂਗੇ ਨਾ, ਮੈਂ ਵੀ ਕੋਸ਼ਿਸ਼ ਕਰੂੰਗਾ ਰਿਪਲਾਈ ਕਰੂੰ। ਚਲੋ ਉਸ ਤੋਂ ਅਗਲਾ ਕੁਐਸਚਨ ਆਪਣਾ ਜੇ ਹੁਣ ਗੱਲ ਕਰੀਏ ਤਾਂ ਹੈਗਾ ਆ ਕਿ ਹੁਣ ਤੁਹਾਡੀ ਗੱਡੀ ਦੇ ਵਿੱਚ ਮੇਨ ਇਦਾਂ ਦੇ ਫੀਚਰ ਕਿਹੜੇ ਆ ਤਾਂ ਕਿ ਜਿਹੜੇ ਤੁਹਾਨੂੰ ਪਸੰਦ ਆਏ, ਜਿਹੜੀ ਲੈ ਆਈ ਆ ਤਾਂ ਕੋਈ ਇਦਾਂ ਦਾ ਵਧੀਆ ਫੀਚਰ ਜਿਹੜਾ ਇਹਦਾ ਹੈਗਾ ਆ ਇਹ ਆਪਣਾ ਦੋ ਭੱਜਦੀ ਇੰਨੀ ਜ਼ਿਆਦਾ ਭੱਜਦੀ ਹੈ ਨਾ ਕਿ ਮੈਂ ਗੱਡੀ ਚਲਾਉਣ ਤੋਂ ਡਰਦਾ। ਕਿਉਂ? ਮੈਂ ਦਿੰਦੇ ਵੀ ਡਰਦਾ ਸਾਰਾ ਚਲਾਣ ਕਰਾਇਆ ਨਾ ਤੈਨੂੰ ਜਾ ਕੇ, ਕਿਉਂਕਿ ਮੈਨੂੰ ਪਤਾ ਆ ਮੈਂ ਇੱਕ ਵਾਰ ਇਹਦੀ ਸੀਟ ਤੇ ਬਹਿ ਜਾਵਾਂ ਤੇ ਇਹ ਗੱਡੀ ਸਪੋਰਟਸ ਆ ਨਾ ਤੇ ਮਾੜਾ ਜਿਹਾ ਰੇਸ ਦਿਓ ਤੇ ਉਹ ਭੱਜਦੀ ਜਾਂਦੀ ਆ। ਮੇਰੀ ਹੁਣ ਐਸਯੂਵੀ ਹੈਗੀ ਆ ਉਹ ਇੰਨੀ ਭੱਜਦੀ ਵੀ ਹੈਗੀ ਆ ਪਰ ਭਜਾਣ ਦਾ ਜੀ ਨਹੀਂ ਕਰਦਾ, ਉਹ ਪਤਾ ਨਹੀਂ ਕਿਉਂ, ਸ਼ਾਇਦ ਉਹ ਆਪਣੀ ਆ ਤਾਂ ਕਰਕੇ। ਇਹ ਆਪਣੀ ਯਾਰ ਬਗਾਨੀ ਦਾ ਫਰਕ ਬਹੁਤ ਹੁੰਦਾ। ਨਹੀਂ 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 ਐਕਚੁਅਲੀ ਪਤਾ ਕੀ, ਇਹਦੀ ਗੱਡੀ ਮੈਂ ਚਲਾਵਾਂ ਤਾਂ ਸਹੀ ਪਰ ਇਹ ਹੱਥੋਂ ਨਿਕਲਦੀ ਹੈ, ਇੰਨੀ ਭੱਜਦੀ ਹੈ ਇੰਨੀ ਭੱਜਦੀ, ਫਿਰ ਮੇਰਾ ਤੁਹਾਨੂੰ ਉਹਦਾ ਰੁਕਣ ਦਾ ਜੀ ਨਹੀਂ ਕਰਦਾ। ਸਪੋਰਟਸ ਗੱਡੀਆਂ ਫਿਰ ਉਦਾਂ ਦੇ ਹੀ ਦਿੰਦੇ ਆ ਕਿ ਭਜਾਓ ਭਜਾਓ ਤੇ ਟਿਕਟ ਲਓ, ਫਿਰ ਮੇਰੀ ਟਿਕਟ ਪਹਿਲਾਂ ਵੀ ਮਿਲੀ ਹੋਈ ਆ ਇੰਨੇ ਦੀ, ਮੈਨੂੰ ਤਾਂ ਕਰਕੇ ਮੇਰਾ ਜੀ ਨਹੀਂ ਕਰਦਾ। ਐਡਾ ਪਰਚਾ ਦਿਆ, ਐਡਾ ਪਰਚਾ, ਇਸ ਤੋਂ ਵੀ ਵੱਡਾ ਪਰਚਾ ਆਇਆ ਬਾਹ ਜਿੱਡਾ। ਉਹਦੇ ਉੱਤੇ ਵੀਡੀਓ ਬਣਾਉਣੀ ਸੀਗੀ ਐਕਚੁਅਲੀ ਪਰ ਮੈਂ ਬਣਾਈ ਨਹੀਂ, ਉਹਦੇ ਉੱਤੇ ਵੀ ਬਣਾਵਾਂਗੇ ਕੋਈ ਨਹੀਂ। ਯਾਰ ਦੇਖੋ ਪਰ ਫੀਚਰ ਦੱਸ ਮੇਨ ਕਿਹੜੇ ਵਧੀਆ ਲੱਗੇ ਵੀ ਤੈਨੂੰ? ਜ਼ਿਆਦਾਤਰ ਤਾਂ ਯਾਰ ਸਾਰੀ ਗੱਡੀਆਂ ਤਾਂ ਸੇਮ ਹੀ ਹੁੰਦੇ ਆ, ਪਰ ਮੇਨ ਆਪਣਾ ਇਹ ਵੀ ਜਿਹੜੇ ਫੀਚਰ ਮੈਂ ਬੋਲ ਰਿਹਾ ਇਹ ਵੀ ਸੇਮ ਹੀ ਆ ਦੂਸਰੀ ਗੱਡੀਆਂ 'ਤੇ ਵੀ, ਪਰ ਮੈਨੂੰ ਇੱਦਾਂ ਵਧੀਆ ਲੱਗਿਆ। ਇੱਕ ਤਾਂ ਇਹਦਾ ਬਲਾਈਂਡ ਸਪੋਟ ਅਤੇ ਦੂਜਾ ਇਹਦਾ ਕਰੂਜ਼ ਮੋਡ ਹੈ। ਬਲਾਈਂਡ, ਹਾਂ ਬਲਾਈਂਡ ਸਪੋਟ ਵੀ ਹਰੇਕ ਵਧੀਆ ਗੱਡੀ ਡੌਕ ਦੀ ਚੋਣ ਦਾ, ਕਰੂਜ਼ ਮੋਡ ਵੀ ਹਰੇਕ ਡੌਕ ਦੀ ਗੱਡੀ ਚੋਣ ਦਾ ਆ, ਪਰ ਮਤਲਬ ਬੇਸਿਕਲੀ ਹੁੰਡਾਈ ਜਿਹੜੀ ਹੈਗੀ ਆ ਉਹ ਹਰ ਇੱਕ ਫੀਚਰ ਜੇ ਟੌਪ ਮੋਡ ਟੌਪ ਮਾਡਲ ਵਾਲੀ ਗੱਡੀ 'ਚ ਉਹ ਫਾਇਦਾ ਹੈ, ਦੇਣ ਲੱਗ ਪੈਂਦੀ ਹੈ। ਇਹਦਾ ਫਾਇਦਾ ਹੈ ਫੋਨ ਤੋਂ ਆਨ ਕਰੀ ਦਈ ਆ, ਹਾਂ ਫੋਨ ਤੋਂ ਸਾਰਾ ਕੁਝ ਹੁੰਦਾ ਆ, ਚਾਬੀ ਨਾਲ ਆਨ ਕਰ ਲਈ ਦੀ ਆ, ਗੱਡੀ ਅੰਦਰ ਕਮਰੇ ਦੇ ਵਿੱਚ ਬੈਠੀ ਆਪਾਂ ਆਫ ਕਰ ਦਿੱਤੀ ਆ, ਆਨ ਕਰ ਦਿੱਤੀ ਆ, ਹੀਟ ਹੂਟ ਆਨ ਕਰ ਦਿੱਤੀ, ਸਾਰਾ ਇਹ ਜਿਹੜੀਆਂ ਸੀਟਾਂ ਹੈਗੀਆਂ ਨੇ ਇਹ ਫੀਚਰ ਹੀ ਬਹੁਤ ਵਧੀਆ ਆ। ਆਪਾਂ ਅੰਦਰੋਂ ਵੀ ਗੱਡੀ ਆਨ ਕਰ ਸਕਦੇ ਆ, ਸਾਰਾ ਕੁਝ ਕਰ ਸਕਦੇ ਆ। ਬਾਕੀ ਇਹਦਾ ਸਭ ਤੋਂ ਵੱਡਾ ਫਾਇਦਾ ਕੀ ਆ ਹੁੰਡਾਈ ਦਾ, ਇਹ ਜਿੰਨਾ ਆਪਣਾ ਬਜਟ ਹੁੰਦਾ ਨਾ, ਜਿੰਨਾ ਕੁ ਆਪਣਾ ਬਜਟ ਆ ਉਹਦੇ 'ਚ ਹੀ ਇਹ ਸਾਰੇ ਫੀਚਰ ਦੇ ਦਿੰਦੀ ਆ, ਕਿਉਂਕਿ ਦੂਜੀ ਗੱਡੀਆਂ ਨੇ ਫਿਰ ਉਹ ਕਹਿੰਦੇ ਨੇ ਜੇ ਜ਼ਿਆਦਾ ਫੀਚਰ ਚਾਹੀਦੇ ਨੇ ਤਾਂ ਲਗਜ਼ਰੀ ਲਿਓ, ਟੌਪ ਮਾਡਲ ਲਿਓ, ਇਹ ਉਹ, ਪਰ ਇਹਦੇ 'ਚ ਵੀ ਸਾਰੇ ਫੀਚਰ ਨੇ, ਬਲਾਈਂਡ ਸਪੋਟ ਅਤੇ ਆਪਣਾ ਲਾਈਨ ਡਿਟੈਕਟਰ। ਹਾਂ ਲੇਨ ਡਿਟੈਕਟਰ, ਹਾਂ ਜਦੋਂ ਆਪਾਂ ਗੱਡੀ ਲੇਨ 'ਚ ਵਿੱਚ ਲੈ ਕੇ ਜਾਣੀ ਆ, ਹਾਂ ਜੇ ਉਹ ਬਾਹਰ ਜਾ ਰਹੀ ਉਧਰ ਹੋਵੇ ਤੇ ਇਹਨੇ ਆਪਣੇ ਆਪ ਅੰਦਰ ਜਾਂਦੀ ਆ, ਉਹ ਫੀਚਰ ਬਹੁਤ ਵਧੀਆ ਆ। ਬਾਕੀ ਇਹਦੇ 'ਚ ਵੀ ਹੈਗਾ ਆ, ਹਮੇਸ਼ਾ ਮੇਰਾ ਕੀ ਚੱਕਰ ਪੈਂਦਾ ਹੁੰਦਾ ਆ ਕਿ ਮੈਂ ਹਮੇਸ਼ਾ ਫੋਨ ਜਾਂਦਾ, ਫੋਨ ਚਲਾਉਣਾ ਹੀ ਹੁੰਦਾ, ਮੈਂ ਗੱਡੀ ਡਰਾਈਵ ਕਰਦੇ ਵੀ ਮੇਰਾ ਫੋਨ ਦੇ ਉੱਤੇ ਧਿਆਨ ਹੁੰਦਾ, ਤੇ ਕਈ ਵਾਰ ਕੀ ਹੁੰਦਾ ਜਿਵੇਂ ਹੁਣ ਅੱਜ ਦੀ ਗੱਡੀ ਹੈਗੀ ਇਹਦੇ ਵਿੱਚ ਆਹ ਬਲਾਈਂਡ ਸਪੋਟ ਵੀ ਹੈ ਨਹੀਂ, ਲੇਨ ਡਿਟੈਕਟ ਵੀ ਹੈ ਨਹੀਂ। ਹਾਂ ਮੈਨੂੰ ਅੱਜ ਪੰਗਾ ਪਿਆ ਤਾਂ ਮੈਨੂੰ, ਆਹੋ ਮੈਂ ਆਕਾਸ਼ ਨੂੰ ਛੱਡਣ ਜਾ ਰਹਾ ਦਾ, ਮੈਂ ਇੱਧਰ ਮੁੜਨਾ ਦਾ, ਮੈਂ ਬਲਾਈਂਡ ਸਪੋਟ ਚੈੱਕ ਨਹੀਂ ਕੀਤਾ ਆਪਣਾ, ਮੈਂ ਇੱਧਰ ਬਟਨ ਦਾ ਆਵਾਜ਼ ਸਾਊਂਡ ਆਈ ਨਹੀਂ ਉਸਦੀ ਬਲਾਈਂਡ ਸਪੋਟ ਦੀ, ਤੂੰ ਇਹ ਕੋਈ ਮੈਂ ਥੋੜ੍ਹਾ ਜਿਹਾ ਮੈਂ ਮੋੜਿਆ ਨਹੀਂ, ਮੈਂ ਇੱਧਰ ਦੇਖਿਆ ਇੱਧਰੋਂ ਗੱਡੀ ਨਿਕਲ ਗਈ, ਮੈਂ ਉੱਦਾਂ ਮੋੜਿਆ ਨਹੀਂ ਉਹ ਬਲਾਈਂਡ ਸਪੋਟ ਦਾ। ਮੈਨੂੰ ਵੀ ਬਹੁਤ ਚੱਕਰ ਪਿਆ ਸੀਗਾ, ਮੈਨੂੰ ਵੀ ਘੁਮਾ ਕੇ ਦੇਖਣੀ ਪੈਂਦੀ ਹੈ ਗਰਦਨ। ਬਹੁਤ ਵਧੀਆ ਫੀਚਰ ਆ ਬਲਾਈਂਡ ਸਪੋਟ ਦਾ, ਇਹ ਮਤਲਬ ਸਾਰੀਆਂ ਟੌਪ ਦੀਆਂ ਗੱਡੀਆਂ ਦੇ ਵਿੱਚ ਹੁੰਦਾ ਆ। ਹੁਣ ਬਲਾਈਂਡ ਸਪੋਟ ਤੇ ਇਹਦੇ ਵਿੱਚ ਕਿੱਦਾਂ ਆ ਕਿ ਹੁਣ ਤੁਸੀਂ ਜਾ ਰਹੇ ਆ ਰਸਤੇ ਦੇ ਵਿੱਚ, ਮੇਰਾ ਫੋਨ ਵਿੱਚ ਹਮੇਸ਼ਾ ਧਿਆਨ ਹੁੰਦਾ ਹਨਾ, ਤੇ ਇਹ ਆਪਣੇ ਆਪ ਗੱਡੀ ਲਾਈਨ ਦੇ ਅੰਦਰ ਕਰ ਦਿੰਦਾ ਆ, ਤੇ ਮਤਲਬ ਵਧੀਆ ਇੱਦਾਂ ਦੇ ਫੀਚਰ ਹੋਣੇ ਚਾਹੀਦੇ ਵੀ ਆ ਗੱਡੀ ਦੇ ਵਿੱਚ ਮੇਰੇ ਵਰਗਾ ਜਿਹੜਾ ਕੋਈ ਕੇਅਰਲੈਸ ਡਰਾਈਵਰ ਦੀ ਟਿਕਟ ਨਹੀਂ ਤਾਂ ਇੱਦਾਂ ਦੇ ਕੰਮਾਂ ਨੂੰ ਮੈਨੇਜ ਕਰਦੀ ਹੈ। ਬਹੁਤ ਵਧੀਆ ਨੇ ਫੀਚਰ ਆ ਆਪਾਂ ਜਿੱਦਾਂ ਇਹ ਡਰਾਈਵ ਤੇ ਆਪਾਂ ਕਰੇ ਆ ਗਏ ਡਰਾਈਵ ਮੋਡ ਤੇ ਆ ਗੱਡੀ ਹਲੇ ਸਟਾਰਟ ਆ, ਜੇ ਆਪਾਂ ਕੋਈ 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 ਬੰਦੇ ਬੋਲ ਵੀ ਜਾਂਦੇ ਪਾਰਕਿੰਗ ਚ ਪਾਉਣਾ ਜਾਂ ਕਿੱਦਾਂ, ਮੈਂ ਵੈਸੇ ਤਾਕੀ ਖੋਲਣੀ ਆ ਗੱਡੀ ਨੇ ਆਪੇ ਪਾਰਕਿੰਗ ਚ ਲੈ ਜਾਣਾ, ਗੇਅਰ ਨਿਊਟਰਲ ਕਰਕੇ ਆਪੇ ਸਿੱਧਾ ਪਾਰਕਿੰਗ ਚ ਲੈ ਜਾਣਾ ਉਹਨੇ। ਇਹ ਵੀ ਬਹੁਤ ਵਧੀਆ ਆ, ਮੈਂ ਯੂਟਿਊਬ ਤੇ ਵੀਡੀਓ ਦੇਖੀ ਨੇ ਬੰਦੇ ਉਤਰ ਜਾਂਦੇ ਗੱਡੀ ਉਹ ਚੱਲ ਗਈ ਵੀ ਜਾ, ਤੇ ਮਤਲਬ ਹੋਰ ਗੱਡੀ ਦੇ ਵਿੱਚ ਹੋਰ ਅਸੀਂ ਕੋਈ ਖਰਚਾ ਨਹੀਂ ਕੀਤਾ। ਪੰਡਤ ਜੀ ਨੇ ਪਿੱਛੇ ਸਟicker ਲਵਾਇਆ ਹਰਿਆਣਵੀ ਦਾ, ਸਾਰਾ ਉਹ ਮੈਂ ਇੰਡੀਆ ਤੋਂ ਮੰਗਾਇਆ, ਇਧਰੋਂ ਨਹੀਂ ਬਣਾਇਆ ਵੀ, ਇੱਥੇ ਮਿਲ ਜਾਂਦੇ ਸਟicker ਸਾਰੇ, ਪਰ ਇਧਰੋਂ ਟਰਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਟਰਾਈ ਕਰਨ ਨਹੀਂ ਵਿੰਦੇ ਸੀ, ਬੰਦਾ ਆ ਰਿਹਾ ਥਾ ਤਾਂ ਫਿਰ ਉਸਕੇ ਹੱਥ ਹੀ ਮੰਗਾ ਲਿਆ ਤਾਂ ਵਧੀਆ। ਬਾਕੀ ਇਸ ਤੋਂ ਬਾਅਦ ਦੇ ਵਿੱਚ ਕੋਈ ਹੋਰ ਉਸ ਤੋਂ ਇਲਾਵਾ ਖਰਚਾ ਕੋਈ ਉੱਪਰੋਂ ਕੀਤਾ ਨਹੀਂ ਹੈਗਾ, ਸਿਰਫ ਇੱਕ ਆਹ ਨੀਲੀ ਲਾਈਟਿੰਗ ਲਗਾਈ ਆ ਤੁਸੀਂ ਪੰਡਤ ਦੀ ਸਟੋਰੀਆਂ ਦੇ ਵਿੱਚ ਦੇਖੀ ਹੋਣੀ ਆ, ਨਹੀਂ ਦੇਖੀ ਤੁਸੀਂ ਐਡ ਹੋ ਕੇ ਦੇਖੋ, ਖਰਚਾ ਕਰਿਆ ਬਾਕੀ ਵੀਡੀਓ ਦੇ ਵਿੱਚ ਹੀ ਦਿਖਾਉਂਦੇ ਆ। ਹੋਰ ਇਸ ਤੋਂ ਇਲਾਵਾ ਦੱਸੋ ਕੋਈ ਸਲਾਹ ਬੰਦਿਆਂ ਨੂੰ ਗੱਡੀ ਲੈਣ ਦੀ? ਯਾਰ ਇਹੀ ਆ, ਬੰਦੇ ਸੋਚਦੇ ਆ ਕਿ ਗੱਡੀ ਨਹੀਂ ਲੈਣੀ, ਬਥੇਰੇ ਬੰਦੇ ਨੇ ਦੋ ਦੋ ਤਿੰਨ ਸਾਲ ਬਿਨਾਂ ਗੱਡੀ ਦੇ ਵੀ ਕੱਢਦੇ ਨੇ ਇੱਧਰ, ਪਰ ਮੇਰਾ ਤੇ ਹੁਣ ਪੰਡਤ ਦਾ ਮੰਨਣਾ ਕੀ ਆ, ਅਸੀਂ ਇਹ ਸੋਚਦੇ ਆ ਵੀ ਜਦੋਂ ਬੰਦਾ ਲੈਣ ਹੁੰਦਾ ਹਨਾ
ਜੇ ਕੋਈ ਸਿਆਣਾ ਬੰਦਾ ਤੁਹਾਡੇ ਨਾਲ ਬੈਠਾ ਤੇ ਉਹਦੀ ਗੱਲ ਮੰਨੋ, ਬੜਾ ਵਧੀਆ ਉਹਨੇ ਤੁਹਾਨੂੰ ਦੱਸਣਾ ਆ। ਪਰ ਜੇ ਮੇਰੇ ਵਰਗਾ ਸਿਆਣਾ ਬੈਠਾ ਹੋਵੇ ਮੈਂ ਤਾਂ ਇਹੀ ਕਹੂੰਗਾ ਵੀ ਜੇ ਤੁਸੀਂ ਉਤਰੇ ਆ ਨਾ ਉਤਰਦੇ ਏਜੰਸੀ ਚੱਲ ਜਾਓ ਗੱਡੀ ਕਢਵਾ ਲਓ, ਉਤਰਦੇ ਮਹੀਨੇ ਬਾਅਦ ਗੱਡੀ ਲੈ ਲਓ। ਕਿਉਂ? ਕਿਉਂਕਿ ਯਾਰ ਆਪਾਂ ਸਾਲ ਉਦਾਂ ਹੀ ਧੱਕੇ ਖਾਣੇ, ਪਰ ਆਪਾਂ ਨੂੰ ਸਾਲ ਦੇ ਵਿੱਚ ਪਤਾ ਲੱਗ ਜਾਂਦਾ ਕੀ ਆਪਾਂ ਕਰਨਾ ਆ ਕੀ ਨਹੀਂ। ਆਪਾਂ ਜੇ ਗੱਡੀ ਨਹੀਂ ਲੈਂਦੇ ਸਾਰਾ ਪਤਾ ਲੱਗ ਜਾਂਦਾ, ਪਰ ਕੰਮ ਲਈ ਵੀ ਆਪਾਂ ਨੂੰ ਧੱਕਾ ਹੁੰਦਾ, ਕੰਮ ਲਈ ਰੋ ਜਾਣਾ ਸਾਰਾ ਸਾਰਾ ਟੱਪਲ ਰੋ ਜਾਣਾ ਜਿਹੜਾ 2000 ਲੈ ਕੇ ਆਓਗੇ ਜੇ ਅਸੀਂ 2000 ਮਿਲਣਾ ਸਾਰਾ ਬੜਾ ਦੇਣਾ ਅੰਦਰ। ਨਹੀਂ ਯਾਰ ਇਹਦੇ ਵਿੱਚ ਫਾਇਦੇ ਵੀ ਆ ਨੁਕਸਾਨ ਵੀ ਹੈਗੇ ਆ, ਪਰ ਨੁਕਸਾਨ ਦੇਖ ਲਓ ਪਹਿਲਾਂ। ਨੁਕਸਾਨ ਕਿਹੜੇ ਆ ਦੱਸ, ਗਣਾ ਨੁਕਸਾਨ ਨੁਕਸਾਨ ਆ ਆਹਦੇ ਕਿਹੜੀ ਨੌਕਰੀ ਮਿਲਣੀ ਉਹਨਾਂ ਨੂੰ ਦੱਸ। ਪਰ ਉਬਰ ਹੈਗੀ ਆ ਦੇਖੋ ਹੈਨਾ, ਆਂਦੇ ਨਹੀਂ ਨੌਕਰੀ ਮਿਲਣੀ ਪਰ ਉਬਰ ਹੈਗੀ ਆ, ਜਿੰਨਾ ਮਰਜ਼ੀ ਟਾਈਮ ਉਬਰ ਦੋ। ਗੱਡੀ ਆ ਮੈਂ ਉਬਰ ਕਿਉਂ ਨਹੀਂ ਕਰ ਸਕਦਾ? ਕਿਉਂ? ਕਿਉਂਕਿ ਤੂੰ ਸੋਚਦਾ ਵੀ ਤੇਰੀ ਗੱਡੀ ਜ਼ਿਆਦਾ ਚੱਲ ਪਈ ਜੀ ਹੈ ਨਹੀਂ। ਹਾਂ ਜੀ ਹੈ ਨਹੀਂ, ਪਰ ਤੁਸੀਂ ਆਂਦੇ ਇਹ ਵੀ ਦੇਖੋ ਨਾ, ਇਹ ਵੀ ਸਟੈਪ ਲੈਣ ਤੋਂ ਪਹਿਲਾਂ ਇੱਕ ਚੀਜ਼ ਕਲੀਅਰ ਹੋਣੀ ਚਾਹੀਦੀ ਆ, ਪੌੜੀ ਜੇ ਛਲਾਂਗ ਮਾਰਨੀ ਆ ਥੱਲੜੀ ਪੌੜੀ ਕਲੀਅਰ ਹੋਵੇ ਬਚਣ ਲਈ। ਹੁਣ ਜੇ ਤੁਸੀਂ ਉਬਰ ਨਹੀਂ ਹੈਗੀ ਤੁਹਾਡੇ ਤੋਂ ਪਹਿਲਾਂ ਲਾਇਸੈਂਸ ਬਣਾਓ ਆਂਦੇ, ਤੁਸੀਂ ਹੁਣ ਸਿੱਧਾ ਏਜੰਸੀ 'ਚ ਨਹੀਂ ਜਾ ਸਕਦੇ ਕਿਉਂਕਿ ਕੈਨੇਡੀਅਨ ਤੁਹਾਨੂੰ ਲਾਇਸੈਂਸ ਚਾਹੀਦਾ ਆ। ਹਰੇਕ ਐਡਵਾਂਟੇਜਿਸ ਤੇ ਡਿਸਐਡਵਾਂਟੇਜਿਸ ਹੁੰਦੀਆਂ ਨੇ ਹੈਨਾ, ਪਰ ਉਹਦੇ ਲਈ ਵੀ ਦੇਖਣਾ ਪੈਂਦਾ ਆ ਵੀ ਤੁਸੀਂ ਅੱਗੇ ਕਿਹੜਾ ਸਟੈਪ ਕਿੱਦਾਂ ਚੱਕਣ ਲੱਗੇ। ਉਹ ਤਾਂ ਯਾਰ ਆਪਣੀ ਆਪਣੀ ਸੋਚ ਆ ਨਾ ਸਾਰੀ, ਜਿੱਦਾਂ ਬਥੇਰੇ ਨੇ 2-2 ਸਾਲ 3-3 ਸਾਲ ਬਿਨਾਂ ਗੱਡੀ ਵੀ ਨਿਕਾਲ ਰਹੇ ਆ, ਉਹ ਵੀ ਆਪਣਾ ਖਰਚਾ ਚਲਾ ਰਹੇ ਆ, ਜਿਹਨੇ ਜਿਹਨੇ ਗੱਡੀ ਲੈ ਲਈ ਉਹ ਵੀ ਚਲਾ ਰਹੇ ਆ। ਫਰਕ ਬਸ ਕੀ ਆ ਕਿ ਜਿਹਨਾਂ ਕੋਲ ਗੱਡੀ ਨਹੀਂ ਆ ਉਹ 5 ਦਿਨ ਕੰਮ ਕਰ ਰਹੇ ਨੇ, ਉਹ ਜ਼ਿਆਦਾ ਨਹੀਂ ਇੱਧਰ ਉੱਧਰ ਭਾਗ ਰਹੇ, ਪਰ ਜਿਹੜਾ ਜਿਨਕੇ ਗੱਡੀ ਹੈ ਉਹ 7 ਦਿਨ ਕਰ ਵੀ ਰਹੇ ਨੇ, ਪਰ ਵਧੀਆ ਵੀ ਕਰ ਰਹੇ ਨੇ ਉਹ ਵੀ ਯਾਰ। ਪਰ ਮੇਰਾ ਖਿਆਲ ਦੇ ਨਾਲ ਜਿਵੇਂ ਮੇਰਾ ਕੀ ਸੋਚਣਾ, ਜੇ ਆਪਾਂ ਹੁਣ 5 ਦਿਨ ਕੰਮ ਕਰਨਾ ਆ ਤੇ ਪਹਿਲਾਂ ਹੀ ਪੇ ਰੇਟ ਵਧੀਆ ਤੇ ਕੰਮ ਕਰੋ ਵੀ ਹਾਂ ਵੀ ਆਪਾਂ ਨੂੰ 7 ਦਿਨ ਕੰਮ ਨਾ ਕਰਨਾ ਪਵੇ। ਕਿੰਨਾ ਤੁਸੀਂ ਅਰਨ ਕਰਦੇ ਹੋ, ਜੇ ਬੰਦਾ 12-1300 ਮੰਥਲੀ ਅਰਨ ਕਰ ਰਿਹਾ ਉਸ ਤੇ ਤਾਂ ਗੱਡੀ ਅਫੋਰਡ ਕਰਨਾ ਵੈਸੇ ਹੀ ਪੋਸੀਬਲ ਹੈ ਨਹੀਂ। ਪਰ ਹੁਣ ਇਹ ਵੀ ਗੱਲ ਹੈਗੀ ਆ ਕਿ ਜੇ ਅਸੀਂ ਅਰਨ ਕਰਦੇ ਪਏ ਹਾਂ, ਮੈਂ ਕਿਹਾ ਥਾ ਨਾ ਨਹੀਂ, ਮੈਂ ਉਹ ਕਹਿਣ ਲੱਗਾ ਆ ਵੀ ਹੁਣ ਲੋਕਾਂ ਨੇ ਦੇਖਣਾ ਵੀ ਤੁਸੀਂ ਘੱਟ ਅਰਨ ਕਰਦੇ ਪਏ ਆ ਵੀ ਮਸਟੈਂਗ ਕਿਉਂ ਨਹੀਂ ਲਈ, ਜਾਂ ਤੁਸੀਂ ਅਰਨ ਥੋੜਾ ਕਰਦੇ ਪਏ ਆ ਵੀ ਵੱਡੀ ਗੱਡੀ ਕਿਉਂ ਨਹੀਂ। ਇਦਾਂ ਦੀ ਨਹੀਂ ਗੱਲ ਹੈਗੀ, ਜਿੰਨਾ ਖਰਚਾ ਇਹਦਾ ਆ ਓਨਾ ਹੀ ਗੱਡੀ ਓਨਾ ਹੀ ਮਸਟੈਂਗ ਦਾ ਹੈਗਾ, ਓਨਾ ਹੀ ਦੂਜੀ ਗੱਡੀ ਦਾ ਹੈਗਾ ਆ। ਬਸ ਆ ਜਾਂਦੀ ਆ ਗੱਲ ਪਸੰਦ ਦੇ ਉੱਤੇ ਵੀ ਹਾਂ ਵੀ ਇਹ ਪਸੰਦ ਸੀ ਆਹ ਲੈ ਲਈ। ਹੁਣ ਮੇਰਾ ਵੀ ਜੀ ਕਰਦਾ ਹੈ ਵੀ ਮੈਂ ਮਸਟੈਂਗ ਲੈ ਲਵਾਂ ਜਾਂ ਮੈਂ ਹੋਰ ਗੱਡੀ ਕੋਈ ਵੱਡੀ ਲਵਾਂ, ਸਪੋਰਟਸ ਮਾਡਲ ਲਵਾਂ ਜਾਂ ਮਸਲ ਕਾਰ ਲਵਾਂ ਵੀ ਹਾਂ ਵੀ ਰੇਸਾਂ ਰੂਸਾਂ ਲਵਾਂ, ਪਰ ਟਿਕਟ ਵੀ ਲਵਾਂ। ਪਰ ਕੀ ਕਹਿੰਦੇ ਆ ਵੀ ਕਈ ਵਾਰ ਮੈਨੂੰ ਉਹ ਗੱਡੀਆਂ ਨਹੀਂ ਪਸੰਦ। ਹੁਣ ਫੈਮਿਲੀ ਦੇ ਨਾਲ ਜਾਣਾ ਹੁੰਦਾ, ਸਾਰਿਆਂ ਨੇ ਜਾਣਾ ਹੁੰਦਾ ਮੇਰੇ ਨਾਲ ਪੰਡਤ ਉਹਨਾਂ ਨੇ, ਤੇ ਹੁਣ ਦੋ ਗੱਡੀਆਂ 2 ਸੀਟਾਂ ਦੇ ਵਿੱਚ ਬੰਦਾ ਕੀ ਕਰ ਲੂਗਾ, ਤੇ ਨਾਲੇ ਕਈ ਵਾਰ ਕੰਫਰਟੇਬਲ ਨਹੀਂ ਹੁੰਦੀ ਹੈਗੀ ਕਈ ਗੱਡੀਆਂ, ਤੇ ਹਰੇਕ ਦਿਨ ਫਾਇਦੇ ਤੇ ਨੁਕਸਾਨ ਹੁੰਦੇ ਨੇ, ਪਰ ਉਹਨਾਂ ਦਾ ਜ਼ਿਆਦਾ ਨੁਕਸਾਨ ਹੈਗਾ ਆ ਦੂਜੀਆਂ ਗੱਡੀਆਂ ਦਾ। ਅਸੀਂ ਲੈ ਉਹ ਵੀ ਸਕਦੇ ਹਾਂ, ਉਹ ਵੀ ਸਾਡੇ ਬਜਟ ਤੋਂ ਜਮਾਂ ਹੀ ਬਾਹਰ ਨਹੀਂ ਗਈਆਂ। ਨਹੀਂ ਜਿੰਨੀ ਮੈਂ ਪੇ ਕਰ ਰਹਾ ਹਾਂ ਮੇਰੇ ਬਜਟ ਦੇ ਅੰਦਰ ਹੈਗੀ ਆ ਉਹ ਵੀ, ਪਰ ਗੱਲ ਆ ਜਾਂਦੀ ਹੈਗੀ ਆ ਵੀ ਮੂਡ ਦੇ ਉੱਤੇ ਵੀ ਨਹੀਂ ਇਹ ਵੀ ਆ ਠੀਕ ਆ ਯਾਰ, ਜੋ ਆਪਣੀ ਕੋ ਹੈਗੀ ਆ ਉਹ ਹੀ ਵਧੀਆ ਹੈ ਮੰਨ ਲਿਆ। ਤੇ ਹੁਣ ਆਪਾਂ ਤੁਹਾਨੂੰ ਇੱਕ ਵਾਰ ਫੀਚਰ ਗੱਡੀ ਦੇ ਦਿਖਾ ਦਈਏ ਤੇ ਵੀਡੀਓ ਨੂੰ ਕਰਦੇ ਆ ਖਤਮ, ਤੇ ਤੁਸੀਂ ਸਾਰੇ ਜਾਣੇ ਦੱਸਿਓ ਵੀ ਕਿੱਦਾਂ ਵੀਡੀਓ ਲੱਗੀ ਹੈ ਨਾ। ਹੁਣ ਆਪਾਂ ਸ਼ੁਰੂ ਕਰਦੇ ਹੈਗੇ ਆ ਫੀਚਰਾਂ ਦੇ ਉੱਤੇ ਵੀ ਕਿਹੜੇ ਕਿਹੜੇ ਫੀਚਰ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਹੈਗੇ, ਗੱਡੀ ਤੋਂ ਬਾਹਰ ਨਿਕਲ ਕੇ ਗੱਡੀ ਦਾ ਰਿਵਿਊ ਇੱਕ ਵਾਰ ਕਰਦੇ ਆ ਤੇ ਤੁਸੀਂ ਸਾਰੇ ਜਾਣੇ ਦੇਖਿਓ। ਦੇਖੋ ਜੀ ਆਹ ਵਾਲੀ ਲਾਈਟ ਬੰਦਨ ਨੇ ਸਪੈਸ਼ਲ ਲਾਈ ਹੋਈ ਆ, ਬੰਦ ਕਰੋ। ਦੇਖੋ ਆਹ ਵਾਲੀ ਲਾਈਟ ਪੰਡਤ ਨੇ ਸਪੈਸ਼ਲ ਲਵਾਈ ਹੋਈ ਆ, ਬਸ ਬਸ ਇਹ ਲਵਾਈ ਆ ਤੇ ਇੱਕ ਇਹ ਰੱਖਿਆ, ਇੱਕ ਬਾਬਾ ਭੋਲਾ ਟਿਕਿਆ ਹੋਇਆ ਹਾਂ, ਬਸ ਬਸ। ਤੇ ਹੋਰ ਜਿਹੜੇ ਹੁਣ ਇਹਦੇ ਗੇਅਰ ਹੈਗੇ ਆ ਪੰਡਤ ਜੀ ਗੱਡੀ ਦੇ, ਆਹ ਦੇਖੋ ਪਾਰਕਿੰਗ ਰਿਵਰਸ ਨਿਊਟਰਲ ਤੇ ਡਰਾਈਵ ਸਪੋਰਟਸ ਮੋਡ ਜਿਹੜੇ ਹੈਗੇ ਆ ਉਹ ਦੇਖੋ, ਨਾਰਮਲ ਸਪੋਰਟਸ ਕਸਟਮ ਸਮਾਰਟ ਕਸਟਮ। ਤੇ ਉਸ ਤੋਂ ਬਾਅਦ ਦੇ ਵਿੱਚ ਕੋਈ ਨੀ, ਹੁਣ ਸਾਰਾ ਪਾਸੇ ਦੇਖੋ ਬੜੀ ਵਧੀਆ ਜਗ੍ਹਾ ਦਿੱਤੀ ਹੈ, ਫੀਚਰ ਪਿੱਛੇ ਵੀ ਦੇਖੋ ਕਿੰਨੀ ਵਧੀਆ ਸਪੇਸ ਹੈਗੀ ਆ, ਲੈਗ ਰੂਮ ਹੈਗਾ ਆ। ਇਹ ਥੋੜੀ ਜਿਹੀ ਗੰਦੀ ਆ, ਟਾਈਮ ਮੈਨੂੰ ਮਿਲਿਆ ਨਹੀਂ ਥੋੜਾ ਜਿਹਾ, ਟਾਈਮ ਮਿਲਿਆ ਨਹੀਂ ਸਾਫ਼ ਕਰਨ ਦਾ, ਹੁਣੇ ਕਰਾਂਗੇ ਆਪਾਂ ਜਾਂਦੇ। ਤੇ ਉਸ ਤੋਂ ਬਾਅਦ ਦੇ ਵਿੱਚ ਲਾਈਟਾਂ ਵਗੈਰਾ ਸਾਈਡ ਤੋਂ ਖੜੇ ਹੋ ਕੇ ਦੇਖੋ ਕਿੰਨੀ ਵਧੀਆ ਲੱਗਦੀ ਹੈ ਨਾ। ਹੁਣ ਡਿੱਗੀ ਦਾ ਬਟਨ ਆ ਦੇਖੋ ਇੱਥੇ ਹੈਗਾ ਆ, ਤੇ ਸਾਈਡ ਤੋਂ ਦਿਖਾਈ ਵੀ ਡਿੱਗੀ ਕਿੱਦਾਂ ਦੀ ਅਲੋਏ, ਕਿੰਨੇ ਇੰਚ ਲਾਇਆ ਓਏ? 18 ਇੰਚ 17 ਇੰਚ ਆ ਡੈਂਟ ਪਿਆ ਜਿਹੜੇ ਗੱਲ ਕਰਦਾ,
किसने पाई है। सारे जने दस्यो भी हाँ भाई किदा लगी वीडियो ते जे कुछ वीडियो दे विच रह गया होया दसन दे लई तुसी सारे जने कमेंटा दे विच तुसी दस दियो ते ओह मैं अगली वीडियो दे विच होप करदा मैं दस दूंगा क्योंकि मैं भी अपनी गड्डी दी वीडियो बनानी हैगी है ना। ते जे कोई पंडित की गड्डी के बारे कोई क्वेश्चन है गया तो वह भी दस दौ भी मैं दस दूंगा। जो मेरी कोई गड्डी के बारे क्वेश्चन है तो वह भी दस दौ। तो इस तो बाद हूँ असी चलते हैं उबर लई तो उबर की वीडियो थोड़े लिए स्पैशल थोड़े रिकमेंड किया हुआ टॉपिक वो उत्ते बनानी हैगी है। तो तुम सारे जने इंस्टाग्राम से ऐड हो जाओ सो दैट कि थानू नवी अपडेशन मिली जाए। हूँ भी यह जी वीडियोज़ है वो वाली बन गई पी जी कि तुम सारे बोलते पे बना दो ठीक है जी। तो करके असी टॉपिक चूज किया हूँ मिलते हैं अगली वीडियो सारे नूं प्यार भरी सत श्री अकाल। फिर तो वीडियो नूं लाइक करना कमेंट करना ना भुल्यो तो यही वीडियो नूं बहुत ज़्यादा प्यार दो ताकि साढ़े जिहड़ी फैमिली हैगी यूट्यूब वाली वह 100K तक पहुँचे वढ़िए। तो मैं थानूं गिफ्ट देवां गिव अवे करिए पंडित पार्टी करिए चलो हम मिलते हैं अगली वीडियो टॉपिक डिस्कशन बाद करेंगे। चलो ओके जी बाय बाय कर दे बाय बाय बाय।